ਹਾਏ ਸਤਿ ਸ਼੍ਰੀ ਅਕਾਲ ਆਓ ਤੁਹਾਨੂੰ ਮਿਲਾਈਏ ਇਸ ਫਿਲਮ ਦੇ ਪਾਤਰਾਂ ਨਾਲ ਸਭ ਤੋਂ ਪਹਿਲਾਂ ਮੈਨੂੰ ਮਿਲ ਲਓ ਮਾਈ ਸੈਲਫ ਜਸਵਿੰਦਰ ਭੱਲਾ ਕੁਝ ਜੇ ਵੀ ਮੈਨੂੰ ਕਹਿੰਦੇ ਆ ਚਲੋ ਮੇਰੀ ਛੱਡੋ ਇਹ ਉਹ ਕੋਠੀ ਆ ਜਿਹਦਾ ਅਜੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਮਾਲਕ ਕੌਣ ਆ ਬਸ ਇਸੇ ਗੱਲ ਦੇ ਰੱਖੜ ਪੈਂਦੇ ਆ ਖੂਨ ਖਾਰ ਇੱਥੇ ਰਹਿੰਦੀਆਂ ਬਿੱਲੀਆਂ ਜਿਹਨੂੰ ਆਖਣ ਰਹਿਣ ਬਸੇਰਾ ਇੱਕ ਦੂਜੀ ਨਾਲ ਰਹਿਣ ਭਿੜਦੀਆਂ ਐਸਾ ਪੌਣ ਖਲੇਰਾ ਹੰਬ ਹਾਰ ਜਦੋਂ ਬਹਿ ਜਾਣ ਦੋਵੇਂ ਫਿਰ ਚੜ੍ਹਦਾ ਨਵਾਂ ਸਵੇਰਾ ਜਦੋਂ ਬਿੱਲੀਆਂ ਦੇ ਵਿੱਚ ਖਚਰਾ ਬਾਂਦਰ ਆ ਕੇ ਕਰੇ ਨਿਬੇੜਾ ਨੋ ਸੱਸ ਦੀ ਹੁਣ ਉਲਝੀ ਤਾਣੀ ਸਿਰ ਤੋਂ ਲੰਘਿਆ ਜਾਪੇ ਪਾਣੀ ਸਹੁਰਾ ਆਖੇ ਮੇਰੀ ਨੋ ਸਿਆਣੀ ਮੁੰਡਾ ਕਰਦਾ ਈਲੂ ਈਲੂ ਆ ਸਾਰੇ ਘਰ ਵਿੱਚ ਹੁੰਦੀ ਰਹਿੰਦੀ ਨੀਲੂ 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 ਡਾਰਲਿੰਗ ਨੀਲੂ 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 ਬੇਟਾ ਸਿਰੇ ਸਾਰੇ ਟੱਬਰ ਦਾ ਖਾਂਦੀ ਬਲਦੀ ਉੱਤੇ ਤੇਲ ਹੈ ਪਾਉਂਦੀ ਚਾਬੀਆਂ ਲੱਕ ਨਾਲ ਲਟਕਾਉਂਦੀ ਪਾਉਂਦੀ ਕੜਵਾਸਿਆ ਇਹਨੂੰ ਗੁਲਾਬੋ ਵਾਸੀ ਨਾ ਸਮਝਿਓ ਇਹੀ ਤੇ ਨੀਲੂ ਦੀ ਸੱਸ ਆ ਇੰਜਣ ਬੰਦਾ ਨਵੇਂ ਪੁਰਾਣੇ ਨੁਕਤੇ ਤਰ੍ਹਾਂ ਤਰ੍ਹਾਂ ਦੇ ਜਾਣੇ ਚਾਚਾ ਕਰਦਾ ਧਰਨ ਟਿਕਾਣੇ ਹਰ ਕੋਈ ਜਾਂਦਾ ਘਾਬਰਿਆ ਮੜ ਗਿਆ ਛੇੜ ਕੇ ਤਾਂ ਦੇਖ ਲਓ ਜਦੋਂ ਹੀ ਧਰ ਦਿੰਦਾ ਓਏ ਡੂਹੇ ਦਾ ਡੰਗਿਆ ਤੇ ਚਤਰੇ ਦਾ ਚੰਡਿਆ ਇੱਕ ਬਰਾਬਰ ਆ ਨੀਲੂ ਨੀਲੂ ਡਾਰਲਿੰਗ ਨੀਲੂ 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 ਬੇਟਾ ਨੀਲੂ ਬੀਬੀ ਜੀ ਨੀਲੂ ਬੀਬੀ ਜੀ ਨੀਲੂ ਭਾਬੀ ਨੀਲੂ ਭਾਬੀ ਮੰਮੀ ਜੀ ਨੀਲੂ ਭਾਬੀ ਕਿੱਥੇ ਹੈ ਨੀਲੂ ਡਾਰਲਿੰਗ ਨੀਲੂ ਭਾਬੀ ਸਾਰੇ ਟੱਬਰ ਦੇ ਸਿਰ ਚ ਸੁਆਹ ਪਾਤੀ ਜਿਹਨੂੰ ਵੀ ਦੇਖੋ ਨੀਲੂ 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 ਕਮਲੇ ਹੋਏ ਫਿਰਦੇ ਨੇ ਨੀਲੂ ਪਿੱਛੇ ਮੈਨੂੰ ਨੀ ਸਮਝ ਆਉਂਦੀ ਇਹਨਾਂ ਨੇ ਕੀ ਕੀਤਾ ਆ ਕੀ ਹੋ ਰਿਹਾ ਜਵਾਬ ਦਿਓ ਮੈਨੂੰ ਪਹਿਲਾਂ ਸਵਾਲ ਤਾਂ ਕਰੋ ਮਾਤਾ ਜੀ ਮਾਤਾ ਜੀ ਮੈਂ ਤੁਹਾਨੂੰ ਮਾਤਾ ਜੀ ਲੱਗਦੀ ਹਾਂ ਸ਼ਰਮ ਨਹੀਂ ਆਉਂਦੀ ਤੁਹਾਨੂੰ ਕਹਿੰਦੇ 6 ਸਾਲ ਛੋਟੀ ਆ ਤੁਹਾਡੇ ਕੋਲੋਂ ਲਾਂਤਾ ਮਾਲਕੋ ਤੁਹਾਡੇ ਤੇ ਉਹ ਤੁਹਾਡੇ ਨੂੰ ਸਿਰਫ 6 ਸਾਲ ਛੋਟੇ ਆ ਤੇ ਤੁਸੀਂ ਉਹਨਾਂ ਤੋਂ ਐਡਾ ਡਰ ਜਾਂਦੇ ਜਿੱਦਾਂ ਉਹ ਤੁਹਾਡੇ ਨੂੰ 15-20 ਸਾਲ ਵੱਡੇ ਆ ਹੁਣ ਚੁੱਪ ਕਰ ਜਾਓ ਮੈਨੂੰ ਇਸ ਗੱਲ ਦਾ ਜਵਾਬ ਦਿਓ ਅੱਜ ਸਾਰੇ ਜਣੇ ਤੁਸੀਂ ਨੀਲੂ ਨੀਲੂ ਦੀ ਲੜ ਕਿਉਂ ਲਾਈ ਦਿੱਤੇ ਹੋ ਭਈ ਆਖਰ ਉਹ ਘਰ ਦੀ ਮਾਲਕਣ ਆ ਹਾਏ ਹਾਏ ਕੀ ਹੋਇਆ ਬੰਦੀ ਵੱਡੀ ਗਈ ਮੇਰੇ ਹੁੰਦੇ ਉਹ ਇਸ ਘਰ ਦੀ ਮਾਲਕਣ ਕਿਵੇਂ ਹੋ ਸਕਦੀ ਹੈ ਡੈਡੀ ਜੀ ਆ ਤਾਂ ਤੁਸੀਂ ਅੱਜ ਨੰਗੀਆਂ ਹੀ ਤਾਰਾਂ ਨੂੰ ਹੱਥ ਲਾ ਲਿਆ ਭਈ ਇਹ ਤਾਂ ਹੁਣ ਗਲਤੀ ਹੋ ਗਈ ਜੇ ਗਲਤੀ ਹੋ ਗਈ ਤੇ ਫਿਰ ਭੁਗਤੋ ਮੈਂ ਤੇ ਚੱਲਿਆ ਆ ਖੜਾ ਰਹਿ ਇੱਥੇ ਕੋਈ ਆਪਣੀ ਜਗ੍ਹਾ ਤੋਂ ਨਹੀਂ ਲੇਗਾ ਅੱਜ ਇਸ ਗੱਲ ਦਾ ਫੈਸਲਾ ਹੋ ਕੇ ਰਹੇਗਾ ਕਿ ਇਸ ਘਰ ਦਾ ਮਾਲਕ ਕੌਣ ਹੈ ਨੀਲੂ ਹਾਂਜੀ ਮੰਮੀ ਜੀ ਇਹ ਸਭ ਕੀ ਬੋਲ ਰਹੇ ਨੇ ਮੈਨੂੰ ਤਾਂ ਕੁਝ ਨਹੀਂ ਕਹਿ ਰਹੇ ਤੁਹਾਨੂੰ ਹੀ ਕਹਿ ਰਹੇ ਹੋਣੇ ਆਪ ਹੀ ਨਿਬੜ ਲਓ ਮੈਂ ਤਾਂ ਚੱਲੀ ਕਿੱਥੇ ਚੱਲੀ ਹੈ ਖੜੇ ਤੇ ਮੈਨੂੰ ਇਹ ਦੱਸ ਇਸ ਘਰ ਦਾ ਮਾਲਕ ਕੌਣ ਹੈ ਮਾਲਕ ਮਾਲਕ ਡੈਡੀ ਜੀ ਪਤਾ ਕੀ ਸਿਆਪਾ ਪਾਉਣ ਲੱਗੀ ਹੈ ਦੂਜੇ ਮਾਲਕ ਧੀਰਜ ਓਹੋ ਆ ਕੀ ਮੁਸੀਬਤ ਪਾਤੀ ਮਾਲਕ ਜੀ ਮੈਂ ਤਾਂ ਨੌਕਰ ਵੀ ਹੈ ਨੀਗਾ ਉਹ ਜੇ ਮੇਰੀ ਸਲਾਹ ਮੰਨੋ ਨਾ ਕਿ ਜਿੰਨਾ ਚਿਰ ਤੁਹਾਡਾ ਫੈਸਲਾ ਨਹੀਂ ਹੁੰਦਾ ਤੁਸੀਂ ਮੈਨੂੰ ਮਾਲਕ ਰੱਖ ਲਓ ਆ ਬੂਥੀ ਦੇਖੀਏ ਇਹਨਾਂ ਦੀ ਇਹ ਮਾਲਕ ਲੱਗਦੇ ਨੇ ਤੈਨੂੰ ਦੇਖੋ ਮੰਮੀ ਜੀ ਅਸਲੀ ਮਾਲਕ ਤੇ ਹੀ ਹੁੰਦਾ ਨਾ ਜਿਹੜਾ ਕਮਾ ਕੇ ਲਿਆਵੇ ਫੇਟੇ ਮੂੰਹ ਤੇਰੇ ਤੈਨੂੰ ਇੰਨੀ ਵੀ ਸਮਝ ਨਹੀਂ ਮਾਲਕ ਉਹ ਹੁੰਦਾ ਜਿਹੜਾ ਖਰਚਾ ਕਰਦਾ ਹੈ ਅੱਛਾ ਲੈ ਫਿਰ ਮੰਮੀ ਅਸਲੀ ਮਾਲਕ ਤਾਂ ਛੋਟੂ ਹੋਇਆ ਨਾ ਸਾਰੇ ਖਰਚੇ ਤੇ ਇਹੀ ਕਰਦਾ ਹੈ ਇਹ ਬਿਜਲੀ ਦਾ ਬਿੱਲ ਪਾਣੀ ਦਾ ਬਿੱਲ ਟੈਲੀਫੋਨ ਦਾ ਬਿੱਲ ਸਾਰੇ ਤੇ ਇਹੀ ਦਿੰਦਾ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਜੀ ਜਿੰਨਾ ਚਿਰ ਤੁਹਾਡਾ ਫੈਸਲਾ ਨਹੀਂ ਨਾ ਹੁੰਦਾ ਤੁਸੀਂ ਮੈਨੂੰ ਵੀ ਮਾਲਕ ਰੱਖ ਲਓ ਮੈਂ ਤੈਨੂੰ 1200 ਰੁਪਏ ਮਹੀਨੇ ਤੇ ਰੱਖਿਆ ਹੋਇਆ ਮੰਮੀ ਹੁਣ ਮੇਰੇ ਸਾਰੀ ਗੱਲ ਸਮਝ ਆ ਗਈ ਇਹ ਦੱਸ ਇਸ ਘਰ ਦਾ ਮਾਲਕ ਕੌਣ ਹੈ ਮੰਮੀ ਜੀ ਇਹ ਖਰਚਾ ਤੇ ਸਾਰਾ ਛੋਟੂ ਹੀ ਕਰਦਾ ਪਰ ਇਹਨੇ ਅੱਗੇ 1200 ਰੁਪਏ ਤੇ ਤੁਹਾਨੂੰ ਮਾਲਕ ਰੱਖਿਆ ਹੋਇਆ ਇਹ ਹਾਸਾ ਕਿਦਾਂ ਹਾਸਾ ਇਸ ਗੱਲ ਦਾ ਕਿ ਸਾਨੂੰ ਹੁਣ ਸਮਝ ਆ ਗਈ ਗੱਲ ਸੁਣ ਲਓ ਕੰਨ ਖੋਲ ਕੇ ਇਸ ਘਰ ਦੀ ਅਸਲੀ ਮਾਲਕ ਮੈਂ ਹਾਂ ਮਿਸਟਰ ਸਰੋਜ ਬਖਸ਼ੀ ਮੇਰੀ ਆਗਿਆ ਤੋਂ ਬਿਨਾਂ ਇਹ ਤੱਕ ਪਤਾ ਵੀ ਨਹੀਂ ਲੂਗਾ ਠੀਕ ਹੈ ਠੀਕ ਹੈ ਬੀਬੀ ਜੀ ਮੈਂ ਤਾਂ ਨਾ ਪਹਿਲਾਂ ਵੀ ਕਈ ਵਾਰ ਸਮਝਾਇਆ ਵੀ ਬਾਲਾ ਗੁੱਸਾ ਜਿਹੜਾ ਸਿਹਤ ਲਈ ਚੰਗਾ ਨਹੀਂ ਹੁੰਦਾ ਚਲੋ ਹੁਣ ਗੁੱਸਾ ਥੁੱਕ ਦਿਓ ਮੈਨੂੰ ਇਹ ਦੱਸੋ ਵੀ ਆ ਮੈਂ ਸਬਜ਼ੀ ਜਿਹੜੀ ਆ ਇਹ ਕਿੱਥੇ ਰੱਖਾਂ ਐ ਘਰ ਮੇਰੇ ਨਾਲ ਸੱਤੇ ਰੱਖ ਦੇ ਸੱਤੇ ਲਾ ਬੀਬੀ ਜੀ ਤੇਰੇ ਦਰ ਫੇਟੇ ਮੂੰਹ ਕਮੀਨੀ ਹੈ ਸਬਜ਼ੀ ਏ ਬੀਬੀ ਜੀ ਨੂੰ ਕੁਛ ਨਹੀਂ ਦੇਖ ਸਕਦੀ ਮੰਮੀ ਜੀ ਮੰਮੀ
ਤੇ ਗੱਲ ਸੁਣੋ ਦੂਜੀ ਵਾਰੀ ਕੱਲਾ ਮੰਮੀ ਕਿਉਂ ਗਏ ਮੈਨੂੰ ਜੀ ਕਿਉਂ ਨਹੀਂ ਲਾਇਆ ਨਾਲ ਅਜੇ ਲਾਉਣਾ ਸੀ ਤੁਸੀਂ ਪਹਿਲੇ ਨਾ ਗਏ ਮੈਂ ਸਭ ਸਮਝਦੀ ਹਾਂ ਤੇਰੇ ਚਲਾਕੀਆਂ ਤੇਰਾ ਬਸ ਚੱਲੇ ਤਾਂ ਤੂੰ ਜੀ ਤਾਂ ਕੀ ਮੈਨੂੰ ਮੰਮੀ ਵੀ ਨਾ ਕਹੇ ਨੀ ਕਹੇ ਨੀ ਹਾਏ ਨੀ ਮੈਂ ਕਦੋਂ ਕਿਹਾ ਨੀ ਤੁਹਾਨੂੰ ਨਾਲੇ ਮੰਮੀ ਨਾਲ ਜੀ ਲਾਉਣ ਨਾਲ ਕੋਈ ਜ਼ਿਆਦਾ ਇੱਜ਼ਤ ਨਹੀਂ ਹੋ ਜਾਂਦੀ ਹੁਣ ਮੈਂ ਆਪਣੇ ਪੇਕੇ ਘਰ ਵੀ ਤਾਂ ਆਪਣੀ ਮੰਮੀ ਨੂੰ ਮੰਮੀ ਹੋਈ ਕਹਿੰਦੀ ਆ ਆਪਦੇ ਘਰ ਉੱਥੇ ਜੋ ਮਰਜ਼ੀ ਕਹਿ ਚਾਹੇ ਕੱਲੀ ਮੰਮੀ ਕਹਿ ਚਾਹੇ ਉਹ ਵੀ ਨਾ ਕਹਿ ਉੱਥੇ ਕਿਹੜਾ ਕਿਸੇ ਦੀ ਇੱਜ਼ਤ ਹੈ ਪਰ ਕੰਨ ਖੋਲ ਕੇ ਸੁਣ ਲੈ ਇਹ ਸਾਡਾ ਘਰ ਹੈ ਇੱਥੇ ਹਰ ਚੀਜ਼ ਦੀ ਇੱਜ਼ਤ ਹੈ ਜੀ ਤੋਂ ਬਿਨਾ ਗੱਲ ਨਹੀਂ ਕਰਨੀ ਇੱਥੇ ਅੱਛਾ ਜੀ ਮੰਮੀ ਜੀ ਹੁਣ ਇਹ ਵੀ ਦੱਸ ਦਿਓ ਜੀ ਕਿ ਅੱਜ ਸਬਜ਼ੀ ਜੀ ਕੀ ਬਣਾਉਣੇ ਆ ਜੀ ਕਰੇਲੇ ਬਣਾ ਲੈ ਭਰ ਕੇ ਅੱਛਾ ਜੀ ਮੰਮੀ ਜੀ ਮੈਂ ਕਰੇਲਾ ਜੀ ਨੂੰ ਛਿਲ ਕੇ ਵਿੱਚ ਮਸਾਲਾ ਜੀ ਨੂੰ ਭਰ ਕੇ ਹੁਣੇ ਬਣਾ ਲੈਣੀ ਆ ਜੀ ਇੰਨਾ ਜੀ ਲਾਉਣ ਦੀ ਵੀ ਲੋੜ ਨਹੀਂ ਨਾਲੇ ਕਰੇਲੇ ਨਾਲ ਜੀ ਲਾਉਣ ਦੀ ਕੀ ਲੋੜ ਹੈ ਅੱਛਾ ਕਰੇਲੇ ਨਾਲ ਜੀ ਲਾਉਣ ਦੀ ਕੋਈ ਲੋੜ ਨਹੀਂ ਪਰ ਮੈਨੂੰ ਤਾਂ ਲੱਗਿਆ ਸੀ ਕਿ ਹਰ ਕੌੜੀ ਚੀਜ਼ ਨਾਲ ਜੀ ਲਾਉਣ ਦੀ ਲੋੜ ਬਹੁਤੀਆਂ ਗੱਲਾਂ ਨਾ ਮਾਰ ਕਰੇਲੇ ਛਿਲ ਪਿਆਜ਼ ਕੱਟ ਤੇ ਮਸਾਲਾ ਬਣਾ ਜੀ ਮੰਮੀ ਜੀ ਸਰੋਜ ਨੀ ਸਰੋਜ ਨੀ ਸਰੋਜ ਪਤਾ ਨੀ ਕਿੱਥੇ ਚਲੀ ਗਈ ਜਾਣਾ ਨਾ ਕਰੇ ਕਿੱਥੇ ਖੂਹ ਚ ਇੱਥੇ ਅੰਦਰ ਸੀ ਜਰਾ ਨੂੰਹ ਦਾ ਦਿਮਾਗ ਠੀਕ ਕਰੀ ਜਾਂਦੀ ਸੀ ਹਾਏ ਹਾਏ ਨੀ ਉਹਦੇ ਦਿਮਾਗ ਨੂੰ ਕੀ ਹੋਇਆ ਚੈੱਕ ਕਰਵਾਇਆ ਲੈ ਚੈੱਕ ਕਰਾਉਣ ਦੀ ਕੀ ਲੋੜ ਹੈ ਮੈਂ ਤਾਂ ਝਟਕਾ ਦੇ ਦੇ ਕੇ ਉਹਦਾ ਦਿਮਾਗ ਠੀਕ ਕਰ ਰੱਖਿਆ ਲਿਹਾਜ਼ ਨੀ ਮੈਂ ਕਰਦੀ ਭੋਰਾ ਵੀ ਖਿੱਚ ਕੇ ਰੱਖੀ ਹੈ ਤੀਰਾਂ ਨੂੰ ਸਿੱਧੀ ਰਹਿੰਦੀ ਹੈ ਚੰਗਾ ਕਰਦੀ ਹੈ ਮੈਂ ਤਾਂ ਆਪ ਆਪਣੀ ਨੂੰਹ ਨੂੰ ਹਰ ਵੇਲੇ ਸੂਲੀ ਤੇ ਟੰਗੀ ਰੱਖਦੀ ਹੈ ਜੇ ਢਿੱਲਾ ਛੱਡਦੀ ਹੈ ਨਾ ਤਾਂ ਇਹ ਦਿਮਾਗ ਖਰਾਬ ਹੁੰਦਾ ਇੱਕ ਮਿੰਟ ਨਹੀਂ ਲੱਗਦਾ ਇਹਨਾਂ ਨੂੰਹਾਂ ਦਾ ਤੇ ਤੈਨੂੰ ਪਤਾ ਉਹ ਲਲਤਾ ਦੀ ਨੂੰਹ ਨੇ ਕੀ ਕੀਤਾ ਕਿਹੜੀ ਲਲਤਾ ਜਿਹੜੀ ਪਿਛੜੀ ਗਲੀ ਚ ਰਹਿੰਦੀ ਹੈ ਆਹੋ ਉਹੀ ਉਹਦੀ ਨੂੰਹ ਨੇ ਚਾਕੂ ਮਾਰ ਕੇ ਆਪਣੀ ਸੱਸ ਦੀ ਬਾਂਹ ਨਸ ਕੱਟੀ ਉਹ ਕਿੱਦਾਂ ਰਸੋਈ ਚ ਖੜੀ ਸਬਜ਼ੀ ਕੱਟਦੀ ਸੀ ਹੱਥ ਚ ਛੁਰੀ ਸੀ ਲਲਤਾ ਨੇ ਉਹਨੂੰ ਕਿਸੇ ਗੱਲੋਂ ਝਿੜਕਿਆ ਬਸ ਫੇਰ ਕੀ ਸੀ ਉਸ ਕਮੀਨੀ ਨੇ ਛੁਰੀ ਚਲਾਤੀ ਨਹੀਂ ਨਹੀਂ ਮੈਂ ਤਾਂ ਆਪਣੀ ਨੂੰਹ ਤੋਂ ਸਾਰੀਆਂ ਛੁਰੀਆਂ ਚੱਕ ਕੇ ਪਰੇ ਰੱਖਤੀਆਂ ਅਲਮਾਰੀ ਚ ਲੁਕੋਤੀਆਂ ਇਹ ਕੀ ਕੀਤਾ ਕਰੇਲੇ ਕੱਟੇ ਐ ਸਬਜ਼ੀ ਕੱਟਣੀ ਆਉਂਦੀ ਹੈ ਤੈਨੂੰ ਕਿਉਂ ਕੱਟਦੇ ਨੇ ਕਰੇਲੇ ਤੇਰੀ ਮਾਂ ਨੇ ਤੈਨੂੰ ਸਬਜ਼ੀ ਕੱਟਣੀ ਤਾਂ ਸਿਖਾਈ ਨਹੀਂ ਜਾ ਜਾ ਕੇ ਪਹਿਲਾਂ ਕਰੇਲੇ ਕੱਟਣੇ ਸਿੱਖ ਹੁਣ ਦੇਲੇ ਪਾੜ ਪਾੜ ਕੇ ਮੇਰੇ ਘਰੇ ਕੀ ਜਾਗਦੀ ਹੈ ਉਹ ਫੁੱਟ ਕੁਛ ਦੱਸਾਂ ਦੱਸਾਂ ਕਰੇਲੇ ਕਿਵੇਂ ਕੱਟੀਦੇ ਨੇ ਆ ਵੇਖੋ ਏਦਾਂ ਕੱਟੀਦੇ ਨੇ ਕਰੇਲੇ ਕੀ ਹੋਇਆ ਕੁਛ ਨੀ ਕੁਛ ਨੀ ਤੂੰ ਤਾਂ ਚੱਲ ਮੈਂ ਦੇਖਦੀ ਹਾਂ ਵੱਡੀ ਕਰੇਲੇ ਕੱਟਣ ਵਾਲੀ ਨੂੰ ਨੀਲੂ ਮੈਂ ਵੀ ਤੇਰੀ ਸੱਸ ਹਾਂ ਸੱਸ ਚਲਤੇ ਚਲਤੇ ਯੂੰ ਹੀ ਕੋਈ ਮਿਲ ਗਿਆ ਥਾ ਯੂੰ ਹੀ ਕੋਈ ਮਿਲ ਗਿਆ ਥਾ ਸਰੇ ਨੀਲੂ ਨੀਲੂ ਪੁੱਤ ਕੀ ਹੋਇਆ ਮੰਮੀ ਜੀ ਕੁਝ ਨੀ ਪੁੱਤ ਕੁਝ ਨੀ ਇਹ ਛੁਰੀ ਤੂੰ ਮੈਨੂੰ ਦੇ ਦੇ ਨਹੀਂ ਨਹੀਂ ਮੈਂ ਸਾਰੀ ਸਬਜ਼ੀ ਕੱਟਣੀ ਹੈ ਨੀਲੂ ਪੁੱਤ ਪੁੱਤ ਕੌਣ ਪੁੱਤ ਤੂੰ ਮੇਰਾ ਪੁੱਤ ਨੀਲੂ ਸਬਜ਼ੀ ਮੈਂ ਕੱਟਾਂਗੀ ਤੇਰਾ ਕੰਮ ਥੋੜੀ ਸਬਜ਼ੀ ਕੱਟਣਾ ਸਬਜ਼ੀ ਨਾ ਹਮੇਸ਼ਾ ਮੈਂ ਕੱਟਿਆ ਕਰੂੰਗੀ ਪੁੱਤ ਮੈਨੂੰ ਕੀ ਪ੍ਰੋਬਲਮ ਹੈ ਤੁਸੀਂ ਕੱਟ ਲਿਆ ਕਰੋ ਪ੍ਰੋਬਲਮ ਇਹ ਹੈ ਕਿ ਤੈਨੂੰ ਸਬਜ਼ੀ ਕੱਟਣੀ ਨਹੀਂ ਆਉਂਦੀ ਅੱਛਾ ਫਿਰ ਕੱਟ ਵੀ ਤੁਸੀਂ ਲਿਆ ਕਰੋ ਤੇ ਬਣਾ ਵੀ ਤੁਸੀਂ ਹੀ ਲਿਆ ਕਰੋ ਬਹੁਤ ਹੈ ਨਾ ਬੋਲ ਸਬਜ਼ੀ ਮੈਂ ਕੱਟਿਆ ਕਰੂੰਗੀ ਤੇ ਬਣਾਇਆ ਤੂੰ ਕਰੇਂਗੀ ਛੁਰੀ ਨੂੰ ਹੱਥ ਵੀ ਨਹੀਂ ਲਾਉਣਾ ਸਮਝ ਗਈ ਨਾ ਸਮਝ ਤਾਂ ਮੈਂ ਗਈ ਮੰਮੀ ਜੀ ਪਰ ਮੈਨੂੰ ਇਸ ਗੱਲ ਦੀ ਸਮਝ ਨਹੀਂ ਆਈ ਕਿ 5 ਮਿੰਟ ਪਹਿਲਾਂ ਜਿਹੜਾ ਪਿਆਰ ਟਪ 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 ਟਪਕ ਰਿਹਾ ਸੀ ਉਹ ਕਿੱਥੇ ਚਲਾ ਗਿਆ ਅਚਾਨਕ ਹੋ ਕੀ ਗਿਆ ਚੁੱਪ ਕਰ ਗਿਆ ਨੀਲੂ ਕਿਉਂਕਿ ਛੁਰੀ ਹੁਣ ਮੇਰੇ ਹੱਥ ਹੈ ਚਾਕੂ ਛੁਰੀਆਂ ਤੇਜ਼ ਕਰਾ ਲੋ ਚਾਕੂ ਛੁਰੀਆਂ ਤਾਂ ਮੈਂ ਤੇਰੀਆਂ ਤੇਜ਼ ਕਰੂੰਗੀ ਤੂੰ ਦੇਖੀ ਤਾਂ ਚੱਲ ਵਿੱਕੀ ਓ ਵਿੱਕੀ ਵਿੱਕੀ ਹਾਂਜੀ ਰੇੜੀ ਦੀ ਉਹ ਯਾਰ ਇੱਕ ਤਾਂ ਮੈਨੂੰ ਤੇਰੀ ਸਮਝ ਨਹੀਂ ਆਉਂਦੀ ਮੈਂ ਕਿਸੇ ਨੂੰ ਵੀ ਆਵਾਜ਼ ਮਾਰਦਾ ਅੰਦਰੋਂ ਤੂੰ ਆ ਜਾਂਦਾ ਨਾ ਇਸ ਘਰ 'ਚ ਹੋਰ ਤੁਹਾਡੀ ਕੋਈ ਸੁਣਦਾ ਹੈ ਗੱਲ ਤਾਂ ਤੇਰੀ ਠੀਕ ਆ ਵੈਸੇ ਹੈ ਤਾਂ ਲਾਹਨਤ ਵਾਲੀ ਗੱਲ ਹੈ ਕਿਹਦੇ ਲਈ ਸਾਡੇ ਦੋਨਾਂ ਲਈ ਦੇਖੋ ਨਾ ਕਿੰਨੇ ਢੀਠ ਹਾਂ ਅਸੀਂ ਨਾ ਸਾਨੂੰ ਇਸ ਘਰ 'ਚ ਕੋਈ ਪੁੱਛਦਾ ਨਾ ਕਿਛਦਾ ਫਿਰ ਵੀ ਆਪਾਂ ਇੱਥੇ ਹੀ ਰਹੀ ਜਾਂਦੇ ਯਾਰ ਕਸੂਰ ਤਾਂ ਮੇਰਾ ਹੀ ਆ ਮੈਨੂੰ ਨਾ ਵੈਸੇ ਜ਼ਿੰਦਗੀ 'ਚ ਵਿਆਹ ਕਰਨਾ ਹੀ ਨਹੀਂ ਸੀ ਚਾਹੀਦਾ ਚੱਲ ਛੱਡੋ ਉਸ ਗੱਲ ਨੂੰ ਜਵਾਨੀ 'ਚ ਬੰਦਾ ਕੋਈ ਨਾ ਕੋਈ ਤਾਂ ਚਵਲ ਮਾਰ ਹੀ ਬੈਠਦਾ ਓਏ ਓਏ ਸ਼ੀਦਾਣਾ ਮਸ਼ਗੂਲ ਨਹੀਂ ਕਰੀਦੇ
ਮੈਨੂੰ ਇਹ ਦੱਸ ਵਿੱਕੀ ਕਿੱਥੇ ਆ? ਕੌਣ ਕਿੱਥੇ ਆ? ਆਪਣੇ ਘਰ 'ਚ ਵਿੱਕੀ ਨਾਂ ਦਾ ਇੱਕ ਪ੍ਰਾਣੀ ਰਹਿੰਦਾ, ਡੈਡੀ ਜੀ ਉਹਦੇ ਬਾਰੇ ਪੁੱਛ ਰਹੇ ਸੀ। ਓਏ ਪ੍ਰਾਣੀ ਪ੍ਰੂਣੀ ਕੋਈ ਨਹੀਂ ਓਏ, ਉਹ ਤਾਂ ਸਾਡੇ ਪ੍ਰਾਣ ਕੱਢਣ ਲਈ ਪੈਦਾ ਹੋਇਆ। ਹੋਰ ਗੱਲ ਨਹੀਂ, ਮੇਰੇ ਲਾਲ ਨੂੰ ਕੁਛ ਕਿਹਾ? ਤੇ ਆਪਣੇ ਲਾਲ ਨੂੰ ਵੀ ਸਮਝਾ ਦੇ, ਸਾਰੇ ਮੁਹੱਲੇ ਦੀਆਂ ਕੁੜੀਆਂ ਦੇ ਪਿਓ ਤੋਂ ਬਹੁਤ ਤੰਗ ਆਏ ਪਏ ਆ, ਉਹਨਾਂ ਨੇ ਮਾਰ ਮਾਰ ਕੇ ਨਾ ਤੇਰੇ ਲਾਲ ਨੂੰ ਨੀਲਾ ਕਰਤੇ ਨਾ। ਡੈਡੀ ਜੀ ਨੀਲਾ ਰਹਿਣ ਦਿਓ, ਉਹਨੂੰ ਜਾਮਣੀ ਕਰਵਾਓ, ਮੈਨੂੰ ਵੈਸੇ ਹੀ ਉਹਨੂੰ ਦੇਖ ਦੇਖ ਕੇ ਕੰਪਲੈਕਸ ਹੁੰਦਾ ਰਹਿੰਦਾ। ਤੂੰ ਨਾ ਦੇਖਿਆ ਕਰਨੇ ਕੰਨੀ, ਐਵੇਂ ਨਜ਼ਰ ਲਾਏਗਾ ਨਾ? ਉਹਦੀ ਨਜ਼ਰ ਨੂੰ ਨਾ ਰੋਕਿਓ, ਮੈਨੂੰ ਕਹੀ ਜਾਇਓ, ਸਾਰੇ ਮੁਹੱਲੇ ਦੀਆਂ ਕੁੜੀਆਂ ਤੇ ਨਜ਼ਰ ਰੱਖੀ ਬੈਠਾ ਹੋ। ਤੇ ਸਾਰੇ ਮੁਹੱਲੇ ਦੀਆਂ ਕੁੜੀਆਂ ਦੇ ਪਿਓ ਯੂਨੀਅਨ ਬਣਾ ਕੇ ਸਾਡੇ ਘਰ ਦੇ ਬਾਹਰ ਧਰਨਾ ਦੇਣ ਨੂੰ ਤਿਆਰ ਬੈਠੇ ਆ। ਸੱਚੀ ਕਦੋਂ ਲੱਗੂਗਾ ਪਾਪਾ ਜੀ ਸਾਡੇ ਘਰ ਦੇ ਬਾਹਰ ਧਰਨਾ? ਮੈਨੂੰ ਨਾ ਧਰਨਿਆਂ ਦਾ ਬੜਾ ਹੀ ਸ਼ੌਂਕ ਹੈ। ਜਦ ਮੈਂ ਕਾਲਜ ਵਿੱਚ ਪੜ੍ਹਦੀ ਸੀ ਨਾ ਤੇ ਧਰਨੇ ਲਾਉਣ ਚ ਫਸਟ ਆਉਂਦੀ ਸੀ। ਆਈ ਲਵ ਧਰਨਾ। ਇਹਨੂੰ ਮੈਂ ਪਹਿਲੀ ਵਾਰ ਧਰਨੇ 'ਚ ਹੀ ਦੇਖਿਆ ਸੀ। ਅੱਛਾ, ਤੇ ਤੂੰ ਮੇਰੇ ਪੁੱਤ ਨੂੰ ਧਰਨਾ ਦੇ ਕੇ ਫਸਾਇਆ? ਨਹੀਂ ਜੀ, ਧਰਨਾ ਤਾਂ ਮੈਂ ਪਹਿਲਾਂ ਲਾਇਆ ਹੋਇਆ ਸੀ, ਪੁੱਤ ਤਾਂ ਤੁਹਾਡਾ ਬਾਅਦ 'ਚ ਫਸਣ ਲਈ ਆਇਆ। ਦਰਅਸਲ ਉਹ ਤਾਂ ਮੈਂ ਧਰਲੇ ਨਾਲ ਸਿੱਖਣਾ ਚਾਹੁੰਦਾ ਸੀ ਨਾ। ਬੰਦ ਕਰ ਆਪਣੀਆਂ ਜਬਲੀਆਂ, ਤੂੰ ਮੈਨੂੰ ਇਹ ਦੱਸ ਕਿ ਵਿੱਕੀ ਕਿੱਥੇ ਆ? ਕੀ ਕਰਾਉਣਾ ਵਿੱਕੀ ਤੋਂ? ਚਿੱਤਰ ਮਾਰਨੇ ਆ। ਡੈਡੀ ਜੀ ਉਹਦੀ ਕੀ ਲੋੜ ਹੈ? ਚੰਗਾ ਨਹੀਂ ਨਾ ਲੱਗਦਾ ਵੀ ਆਦਮੀ ਬਾਹਰੋਂ ਵੀ ਚਿੱਤਰ ਖਾ ਕੇ ਆਵੇ ਤੇ ਫਿਰ ਘਰੇ ਆ ਕੇ ਵੀ ਚਿੱਤਰ ਖਾਵੇ। ਤੇ ਉਹ ਬਾਹਰੋਂ ਚਿੱਤਰ ਖਾ ਕੇ ਆਊਗਾ? ਆਉਂਦਾ ਹੀ ਹੋਣਾ, ਤੁਸੀਂ ਆਪ ਹੀ ਵੇਖ ਲਿਓ। ਕੀ ਹੋ ਗਿਆ ਮੇਰੇ ਲਾਲ ਨੂੰ? ਖੂਨ ਪੀ ਜਾਣਾ ਮੈਂ ਉਹਨਾਂ ਦਾ। ਪਰ ਜਾਣੇ ਆਉਂਦਾ ਤਾਂ ਸਾਰਾ ਕਢਾਇਆ। ਕੀ ਹੋਇਆ, ਕਿਹੜੇ ਕੁੱਟਿਆ ਤੈਨੂੰ? ਇੱਕ ਕੁੜੀ ਦੇ ਭਰਾਵਾਂ ਮੈਨੂੰ ਕੁੱਟਿਆ, ਦੂਜੇ ਵਾਲਿਆਂ ਨੇ ਤੂੰ ਤਾਂ ਕੁੱਟਿਆ। ਲੈ ਮਾਲਕੋ, ਉਸ ਕੁੜੀ ਦੇ ਕਿੰਨੇ ਭਰਾ ਸੀ ਜਿਨ੍ਹਾਂ ਤੁਹਾਨੂੰ ਕੁੱਟਿਆ? ਕੁੱਟਣ ਵਾਲੇ ਦੇ ਚਾਰ ਹੀ ਸੀ, ਦੋ ਤਿੰਨ ਹਾਲੇ ਹੋਰ ਪਏ ਸੀ। ਵੈਸੇ ਮਾਲਕੋ ਤੁਸੀਂ ਉਸ ਕੁੜੀ ਨਾਲ ਪੰਗਾ ਹੀ ਕਿਉਂ ਲਿਆ? ਛੇ ਸੱਤ ਭਰਾ ਸੀ। ਮੈਨੂੰ ਕੀ ਪਤਾ, ਉਹਦੇ ਪਿਓ ਨੇ ਫੈਮਿਲੀ ਪਲੈਨਿੰਗ ਨਹੀਂ ਕੀਤੀ। ਆਹੋ, ਪਹਿਲਾਂ ਕੁੜੀ ਨੂੰ ਪੁੱਛ ਲੈਣਾ ਸੀ। ਭੈਣ ਜੀ ਤੁਹਾਨੂੰ ਛੇੜਨ ਨੂੰ ਦਿਲ ਕਰਦਾ ਪਰ ਪਹਿਲਾਂ ਇਹ ਦੱਸ ਦੇ ਤੁਹਾਡੇ ਭਰਾ ਕਿੰਨੇ ਕਾ? ਓ ਲਾਣਤੀਓ, ਜਦੋਂ ਛਿੱਤਰ ਪੈ ਰਹੇ ਹੁੰਦੇ ਆ ਨਾ, ਚਾਰ ਪੰਜ ਭਰਾ ਤਾਂ ਤੁਰੇ ਜਾਂਦੇ ਵੱਜ ਜਾਂਦੇ ਹੁੰਦੇ ਆ ਛਿੱਤਰ ਮਾਰਨ ਦੇ ਚੱਕਰ 'ਚ। ਲੈ ਮੈਂ ਵੀ ਭਰਾ ਵਾਂ, ਸਾਡੇ ਮਾਲਕਾਂ ਨੂੰ ਜਾਣਦੇ ਨੀ ਇਸ ਕੰਮ ਦਾ, ਸਾਡੇ ਮਾਲਕਾਂ ਨੂੰ ਪੂਰਾ ਤਜਰਬਾ। ਡੈਡੀ ਕਿਤੇ ਤੁਸੀਂ ਵੀ ਮੰਮੀ ਦੇ ਭਰਾ? ਚੁੱਪ ਕਰ, ਖਾ ਪੁਰਾਣੇ ਜ਼ਖਮ ਕਰੇਦੀ ਜਾਂਦਾ। ਉਹ ਪੁਰਾਣੇ ਜ਼ਖਮਾਂ ਨੂੰ ਬਾਅਦ ਚ ਰੋ ਲਿਓ, ਪਹਿਲਾਂ ਮੇਰੇ ਤਾਜ਼ੇ ਤੇ ਨਵੇਂ ਜ਼ਖਮਾਂ ਦਾ ਇਲਾਜ ਕਰੋ। ਡੈਡੀ ਜੇ ਹੁਕਮ ਹੋਵੇ ਤਾਂ ਡਾਕਟਰ ਨੂੰ ਬੁਲਾਵਾਂ? ਆਹੋ ਬੁਲਾ ਲੈ ਡਾਕਟਰ ਨੂੰ, ਪੁਲਿਸ ਨੇ ਆਪੇ ਨਾਲ ਲੈ ਆਉਣਾ। ਬੁਲਾਓ ਨਾ ਡਾਕਟਰ ਨੂੰ ਨਾ ਪੁਲਿਸ ਨੂੰ, ਜੇ ਬੁਲਾਣਾ ਹੀ ਹੈ ਨਾ ਮੇਰੀ ਮਾਂ ਨੂੰ ਬੁਲਾਓ। ਆਹੋ ਮੈਂ ਬੀਬੀ ਜੀ ਨੂੰ ਬੁਲਾ ਕੇ ਲਿਆਉਣਾ, ਉਹਨਾਂ 'ਚ ਦੋਨੇ ਗੁਣ ਵਾ, ਡਾਕਟਰ ਵਾਲੇ ਵੀ ਤੇ ਪੁਲਿਸ ਵਾਲੇ ਵੀ। ਹਾਏ ਮੇਰਾ ਲਾਲ, ਮਾਰ ਮਾਰ ਕੇ ਨੀਲਾ ਖਤਮ ਹੋਇਆ ਨੀ? ਮੰਮੀ ਇਹ ਤੇ ਸੱਚੀ ਸਾਰਾ ਨੀਲਾ ਹੋਇਆ ਪਿਆ। ਉਹ ਮਾਰਨਾ ਹੀ ਸੀ ਨਾ ਉਹਨਾਂ ਨੇ, ਸ਼ੁਕਰ ਕਰੋ ਕਿ ਨੀਲ ਹੀ ਪਾਏ ਆ, ਸਾਰੇ ਦਾ ਸਾਰਾ ਨੀਲਾ ਨਹੀਂ ਕਰ ਛੱਡਿਆ। ਪਰ ਡੈਡੀ ਜੀ ਮਾਰਨ ਦਾ ਵੀ ਇੱਕ ਤਰੀਕਾ ਹੁੰਦਾ ਨਾ? ਬੜੇ ਬਦਤਮੀਜ਼ ਵਾਹ ਯਾਰ ਜੀ, ਭਾਬੀ ਤਰੀਕਾ ਤਾਂ ਉਹਨਾਂ ਨੇ ਵੇਖਿਆ ਹੀ ਕੋਈ ਨਹੀਂ। ਜਾਤੀ ਹੈ ਨਾ ਉਹਦੇ ਨਾਲ। ਮੰਮੀ ਜੀ ਇੱਥੇ ਜਾਤੀ ਵਾਲੀ ਕਿਹੜੀ ਗੱਲ ਆ, ਹੁਣ ਜਿਹਦੀ ਭੈਣ ਨੂੰ ਛੇੜੂਗਾ ਅਗਲਾ ਜਾਤੀ ਨਹੀਂ ਕਰੂਗਾ ਹੋਰ ਕੀ ਕਰੂਗਾ? ਨਾ ਨਾ ਕਾਕਾ, ਉਹਨਾਂ ਦਾ ਫਰਜ਼ ਬਣਦਾ ਸੀ ਇਹਨੂੰ ਪਿਆਰ ਨਾਲ ਆਪਣੇ ਕੋਲ ਬੁਲਾਉਂਦੇ, ਸਤਿਕਾਰ ਨਾਲ ਬਿਠਾਉਂਦੇ, ਇਹਨੂੰ ਠੰਡਾ ਗਰਮ ਪਿਲਾਉਂਦੇ, ਇਹਦੀ ਸੇਵਾ ਕਰਦੇ ਤੇ ਫਿਰ ਇਹਨੂੰ ਕਹਿੰਦੇ ਲਓ ਭਾਜੀ ਹੁਣ ਸਾਡੀ ਭੈਣ ਨੂੰ ਛੇੜੋ। ਕਾਸ਼ ਡੈਡੀ ਕਿਤੇ ਏਦਾਂ ਹੀ ਹੁੰਦਾ। ਨੀਲੂ। ਹਾਂਜੀ ਡੈਡੀ ਜੀ। ਪੁੱਤ ਜ਼ਰਾ ਡਾਂਗ ਫੜਾ ਤਾ, ਸ਼ਾਰਟ ਕੱਟ ਨਾ ਮਾਰੀ ਮੰਮੀ। ਰੋਟੀ ਇਧਰੋਂ ਨਹੀਂ ਇਧਰੋਂ ਖਾਈ ਦੀ ਮੰਮੀ ਜੀ। ਤੁਸੀਂ ਛੋਟੂ ਨੂੰ ਉਦੋਂ ਹੀ ਆਵਾਜ਼ ਮਾਰਨੀ ਹੁੰਦੀ ਹੈ ਜਦੋਂ ਮੈਂ ਮਾਰਨੀ ਹੁੰਦੀ ਹੈ। ਜ਼ਿਆਦਾ ਮੂੰਹ ਨਾ ਖੋਲ, ਮੈਂ ਇਸ ਘਰ ਦੀ ਮਾਲਕਣ ਆ, ਉਹ ਮੇਰਾ ਨੌਕਰ, ਜਦੋਂ ਮੇਰਾ ਜੀ
ਲੈ ਪਾ ਲਿਆ ਪੰਗਾ। ਮੈਂ ਤਾਂ ਚੱਲਿਆ ਭਰਾ। ਕਿਵੇਂ ਨੀ ਭੇਜਦੀ ਛੋਟੂ ਨੂੰ? ਮੈਂ ਦੇਖਦੀ ਆ ਨਾਲੇ ਇਹਨੂੰ ਨਾਲੇ ਦੇ ਛੋਟੂ। ਜੀ ਬੀਬੀ ਜੀ, ਸਫਾਈ ਅਭਿਆਨ ਸ਼ੁਰੂ ਕਰਾਂਗੇ, ਸ਼ੁਰੂ ਕਰ। ਠੀਕ ਹੈ ਬੀਬੀ ਜੀ। ਛੋਟੂ। ਹਾਂਜੀ ਬੀਬੀ। ਇੱਧਰ ਛੋਟੂ। ਕੀ ਬੀਬੀ ਜੀ? ਤੈਨੂੰ ਪਹਿਲਾਂ ਬੁਲਾਇਆ ਕਿੰਨੇ ਸੀ? ਤੁਸੀਂ ਬੀਬੀ ਜੀ। ਛੋਟੂ, ਘਰ ਦੀ ਮਾਲਕਣ ਕੌਣ ਹੈ? ਤੁਸੀਂ ਬੀਬੀ ਜੀ। ਛੋਟੂ। ਬੀਬੀ ਜੀ, ਪਹਿਲਾਂ ਮੇਰਾ ਕੰਮ ਕਰਕੇ ਜਾ। ਠੀਕ ਹੈ ਬੀਬੀ ਜੀ। ਛੋਟੂ, ਮੇਰਾ ਕੰਮ ਜ਼ਿਆਦਾ ਜ਼ਰੂਰੀ ਹੈ। ਐਵੇਂ ਗੁੱਸਾ ਕਰ ਕਰਕੇ ਆਪਣਾ ਬੀਪੀ ਵਧਾਈ ਜਾਂਦੇ ਆ, ਮੇਰਾ ਸਾਹ ਫੜਾਈ ਜਾਂਦੇ ਆ, ਪਹਿਲਾਂ ਕੰਮ ਤੇ ਦੱਸੋ ਕੀ ਆ। ਆ ਲੈ ਫੜ ਰੋਟੀ, ਗਲੀ ਚ ਕਾਲਾ ਕੁੱਤਾ ਭਰ ਕੇ ਉਹਨੂੰ ਪਾ ਕੇ ਆ। ਅੱਛਾ, ਚੌਥੇ ਰਾਤ ਦੇ ਸ਼ਾਮ ਨੂੰ ਪਾ ਦੇਣਗੇ। ਸ਼ਾਮ ਨੂੰ ਵੀ ਹੁਣੇ ਪਾ ਕੇ ਆ। ਸ਼ਾਮ ਨੂੰ ਨਾ, ਜਿਹੜੀ ਉਹਨਾਂ ਦੀ ਨੌਕਰਾਣੀ ਆ, ਉਹਨਾਂ ਦੇ ਕਾਲੇ ਕੁੱਤੇ ਨੂੰ ਸੈਰ ਕਰਾਉਣ ਲਈ ਆਪਣੇ ਘਰ ਦੇ ਮੋਹਰੇ ਦੀ ਲੰਘਦੀ ਹੁੰਦੀ ਆ, ਉਦੋਂ ਪਾ ਦੇਵਾਂਗੇ। ਨਾ, ਗਲੀ ਚ ਹੋਰ ਬਥੇਰੇ ਕਾਲੇ ਕੁੱਤੇ ਆ, ਉਹਨਾਂ ਨੂੰ ਖਵਾਇਆ। ਅੱਛਾ, ਕੀ ਗੱਲ ਬੀਬੀ ਜੀ, ਏਦਾਂ ਵੀ ਉਹਨਾਂ ਚੋਂ ਮੇਰਾ ਕੋਈ ਕੁੱਤਾ ਵਾਗ ਵੀ? ਗੁਆਂਢੀਆਂ ਦਾ ਕੁੱਤਾ ਤੇਰਾ ਰਿਸ਼ਤੇਦਾਰ ਲੱਗਦਾ ਹੈ? ਰਿਸ਼ਤੇਦਾਰ ਤਾਂ ਨਹੀਂ ਮੇਰਾ ਕੁੱਤਾ ਕੋਈ ਲੱਗਦਾ, ਪਰ ਜਾਂ ਹੈ ਹੀ ਤੁਸੀਂ ਚੋਪੜੀਆਂ ਚੋਪੜੀਆਂ ਰੋਟੀਆਂ ਕਾਲੇ ਕੁੱਤੇ ਨੂੰ ਪਾਉਂਦੇ ਰਹੇ ਨਾ, ਤਾਂ ਇੱਕ ਨਾ ਇੱਕ ਦਿਨ ਉਹਨਾਂ ਦੀ ਨੌਕਰਾਣੀ ਨਾਲ ਮੇਰੀ ਰਿਸ਼ਤੇਦਾਰੀ ਕੋਈ ਨਾ ਕੋਈ ਬਣ ਜਾਣੀ ਜੇ। ਵੈਰੀ ਗੁੱਡ ਛੋਟੂ, ਮੇਰਾ ਕੰਮ ਸ਼ਾਮੀ ਕਰੀ, ਪਹਿਲਾਂ ਮੇਰਾ ਕੰਮ ਕਰ। ਮੈਨੂੰ ਤਾਂ ਪਾੜੇ ਪਾਉਣਾ, ਹਟ ਜਾ। ਬੀਬੀ ਜੀ, ਐਵੇਂ ਗੁੱਸਾ ਕਰ ਕਰਕੇ ਨਾ ਆਪਣਾ ਬੀਪੀ ਨਾ ਵਧਾਇਆ ਕਰੋ, ਮੈਂ ਵੈਸੇ ਵੀ ਤੁਹਾਡੇ ਆਖੇ ਪਹਿਲਾਂ ਲੱਗਣਾ ਸੀ। ਮੈਂ ਚੰਗੀ ਤਰ੍ਹਾਂ ਜਾਣਦੀ ਹਾਂ ਤੈਨੂੰ, ਤੂੰ ਕੁੱਤਾ ਹੈ ਕੁੱਤਾ। ਬੀਬੀ ਜੀ, ਜੇ ਗੱਲ ਸਮਝ ਆ ਹੀ ਗਈ ਆ ਤੇ ਫਿਰ ਚਲ ਕਰਨ ਦੀ ਕੀ ਲੋੜ ਆ? ਆ ਰੋਟੀ ਤਾਲੇ ਕੁੱਤੇ ਨੂੰ ਪਾਉਣ ਦੀ ਬਜਾਏ ਰੋਜ਼ ਤੁਸੀਂ ਮੈਨੂੰ ਹੀ ਪਾ ਦਿਆ ਕਰੋ। ਨਾ ਮੰਮੀ ਜੀ, ਮੈਨੂੰ ਗੱਲ ਤਾਂ ਦੱਸੋ ਕੀ ਹੋਈ ਹੈ? ਤੈਨੂੰ ਬਹੁਤ ਹੀ ਹਮਦਰਦੀ ਕਰਨ ਦੀ ਲੋੜ ਨੀ, ਤੂੰ ਜਾ ਕੇ ਬੈਠ ਉਹਦੇ ਕੋਲੇ, ਆਪਣੀ ਜਨਾਨੀ ਕੋਲ। ਨਾ, ਮੈਨੂੰ ਸਮਝ ਨਹੀਂ ਆਉਂਦੀ, ਮੈਂ ਉਹਦੇ ਕੋਲ ਜਾਂਦਾ, ਉਹ ਮੈਨੂੰ ਕਹਿ ਦਿੰਦੀ ਹੈ ਤੂੰ ਜਾ ਕੇ ਆਪਣੀ ਮਾਂ ਕੋਲ ਬੈਠ, ਮੈਂ ਤੁਹਾਡੇ ਕੋਲ ਆਉਂਦਾ, ਤੁਸੀਂ ਕਹਿ ਦਿੰਦੇ ਹੋ ਆਪਣੀ ਜਨਾਨੀ ਕੋਲ ਬੈਠ, ਮੈਨੂੰ ਸਮਝ ਨਹੀਂ ਆਉਂਦੀ ਮੈਂ ਕਰਾਂ ਤਾਂ ਕਰਾਂ ਕੀ। ਧੀਰਜ ਪੁੱਤਰ, ਮੰਮੀ ਠੀਕ ਕਹਿੰਦੀ ਹੈ। ਪੈਰੀ ਪਹਿਨਾ ਆਂਟੀ ਜੀ, ਉਹ ਬਾਅਦ ਚੋਂ ਪਹਿਲੇ, ਪਰ ਪਹਿਲਾਂ ਉਹ ਕਰ ਜੋ ਮੰਮੀ ਕਹਿੰਦੀ ਹੈ, ਜਾ ਕੇ ਨੀਲੂ ਕੋਲ ਬੈਠ, ਉਹਦੇ ਤੇ ਨਜ਼ਰ ਰੱਖਿਆ ਕਰ, ਜ਼ਮਾਨਾ ਬਹੁਤ ਮਾੜਾ ਆ ਗਿਆ। ਨਾ, ਹੋਇਆ ਕੀ? ਅਖਬਾਰ ਨੀ ਪੜੀ ਲੱਗਦੀ, ਐਡੀ ਵੱਡੀ ਖਬਰ ਲੱਗੀ ਹੈ, ਚੰਗੇ ਭਲੇ ਘਰ ਦੀ ਨੂੰ ਨੌਕਰ ਨਾ ਦੌੜ ਗਈ। ਨਾ ਮਤਲਬ ਦੌੜ ਹੀ ਗਈ ਹੈ? ਜਾਂਦੀ ਹੋਈ ਸਾਰੇ ਪੈਸੇ, ਗਹਿਣੇ ਤੇ ਕੱਪੜੇ ਸਭ ਕੁਝ ਹੀ ਨਾਲ ਲੈ ਗਈ। ਨਹੀਂ ਨਹੀਂ, ਇਹ ਨਹੀਂ ਹੋ ਸਕਦਾ। ਹੋ ਕਿਉਂ ਨਹੀਂ ਸਕਦਾ? ਹੋਇਆ, ਲੈ ਅਖਬਾਰ ਪੜ੍ਹ। ਨੀਲੂ, ਨਹੀਂ, ਇਹ ਨਹੀਂ ਹੋ ਸਕਦਾ। ਮੈਨੂੰ ਤਾਂ ਪਹਿਲਾਂ ਹੀ ਸ਼ੱਕ ਸੀ, ਐਵੇਂ ਨਹੀਂ ਆ ਛੋਟੂ ਮੈਨੂੰ ਹਰ ਕੰਮ ਤੋਂ ਜਵਾਬ ਦਿੰਦਾ, ਉਹਦੇ ਮਗਰ ਦੌੜਿਆ ਦੌੜਿਆ ਫਿਰਦਾ। ਮੰਮੀ ਜੀ, ਕੁਛ ਕਰੋ। ਮੈਨੂੰ ਪਤਾ, ਮੈਨੂੰ ਹੀ ਕੁਛ ਕਰਨਾ ਪਊ, ਤੂੰ ਤਾਂ ਕੁਛ ਕਰਨ ਜੋਗਾ ਨਹੀਂ, ਘੱਟੋ ਘੱਟ ਆਪਣੀ ਆਂਟੀ ਦਾ ਥੈਂਕ ਯੂ ਤਾਂ ਕਰ ਦੇ। ਮੇਰੇ ਥੈਂਕ ਯੂ ਨੂੰ ਛੱਡੋ, ਤੁਸੀਂ ਨੂੰਹ ਬਚਾਓ ਆਪਣੀ, ਮੈਂ ਤਾਂ ਨੌਕਰ ਰੱਖਿਆ ਹੀ ਨਹੀਂ, ਮੇਰੀ ਨੂੰਹ ਤਾਂ ਭੱਜਣੋ ਰਹੀ, ਤੁਸੀਂ ਆਪਣੇ ਬਾਰੇ ਸੋਚੋ। ਮੰਮੀ ਜੀ, ਇਹ ਛੋਟੂ ਨੂੰ ਕੱਢੋ। ਤੇ ਫਿਰ ਘਰ ਦਾ ਕੰਮ ਕੌਣ ਕਰੂ? ਸਾਰਾ ਕੰਮ ਮੈਂ ਕਰ ਲੂੰਗਾ, ਭਾਂਡੇ ਮਾਂਜ ਲੂ, ਕੱਪੜੇ ਧੋਰੂ, ਸਭ ਕੁਝ ਮੈਂ ਕਰ ਲੂੰਗਾ। ਇਹਦੇ 'ਚ ਕੀ ਆ, ਇੱਕ ਨੌਕਰਾਣੀ ਰੱਖ ਲਓ। ਹਾਂ, ਹੁਣ ਲੱਭ ਗਿਆ ਹੱਲ। ਲੱਭ ਗਿਆ ਨਾ, ਹੁਣ ਮੈਂ ਚੱਲਦੀ ਹਾਂ, ਮੇਰੀ ਨੂੰਹ ਨੇ ਵੀ ਅੱਜ ਪੇਕਿਆਂ ਤੋਂ ਵਾਪਸ ਆ ਜਾਣਾ। ਮੰਮੀ ਜੀ, ਜਲਦੀ ਕੁਛ ਕਰੋ। ਸੱਸ ਪੁੱਤ, ਤੂੰ ਫਿਕਰ ਹੀ ਨਾ ਕਰ, ਵੇਖੀ ਮੈਂ ਕੀ ਕਰਦੀ ਹਾਂ, ਛੋਟੂ ਤਾਂ ਗਿਆ ਹੁਣ। ਛੋਟੂ ਜੀ, ਬੀਬੀ ਜੀ, ਚੱਕ ਸਮਾਨ, ਨਿਕਲ ਬਾਹਰ। ਛੋਟੂ, ਵੇ ਛੋਟੂ, ਪਾਣੀ ਲੈ ਕੇ ਆ ਸਬਲੀ।
ਪਾਣੀ ਤੂੰ ਕੌਣ ਹੈ ਨੀ ਮੈਂ ਛੋਟੀ ਛੋਟੂ ਕਿੱਥੇ ਹੈ ਨੀਲੂ ਤੂੰ ਛੋਟੂ ਨੂੰ ਕੀ ਕਹਿਣਾ ਪਾਣੀ ਪੀਣਾ ਸੀ ਪਾਣੀ ਆ ਗਿਆ ਭਾਵੇਂ ਛੋਟੂ ਲਿਆਵੇ ਭਾਵੇਂ ਛੋਟੀ ਕੀ ਫਰਕ ਪੈਂਦਾ ਡਾਰਲਿੰਗ ਤੂੰ ਕਿਉਂ ਹੱਸੀ ਹੈ ਨੀ ਸਭ ਤੁਹਾਨੂੰ ਡਾਰਲਿੰਗ ਕਹਿ ਰਹੇ ਨੇ ਨਾ ਤੇ ਮੈਂ ਇਹਨਾਂ ਦੀ ਡਾਰਲਿੰਗ ਹਾਂ ਇਹਨਾਂ ਦੇ ਮੂੰਹ ਡਾਰਲਿੰਗ ਕਹਿਣਾ ਕਿੰਨਾ ਚੰਗਾ ਲੱਗਦਾ ਨਾ ਸੱਚੀ ਤੁਸੀਂ ਸਾਰਿਆਂ ਨੂੰ ਡਾਰਲਿੰਗ ਕਿਹਾ ਕਰੋ ਨਾਲੇ ਮੈਨੂੰ ਵੀ ਓਕੇ ਨੋ ਪ੍ਰੋਬਲਮ ਓਕੇ ਮੀਆਂ ਪਿਆਰੀਆ ਖਬਰਦਾਰ ਮੇਰੇ ਤੋਂ ਇਲਾਵਾ ਕਿਸੇ ਨੂੰ ਡਾਰਲਿੰਗ ਕਿਹਾ ਤੂੰ ਕੀ ਹੈ ਨੀ ਮੈਂ ਤੁਹਾਡੀ ਨਵੀਂ ਨੌਕਰਾਣੀ ਸ਼ਾਲਾ ਤੈਨੂੰ ਰੱਖਿਆ ਕਿੰਨੀ ਹੈ ਮੈਂ ਰੱਖਿਆ ਦੱਸਦੀ ਗੱਲ ਹੈ ਛੋਟੂ ਦਾ ਕੀ ਕੀਤਾ ਉਹਨੂੰ ਅਚਾਰ ਪਾ ਕੇ ਧੁੱਪੇ ਰੱਖਿਆ ਤੈਨੂੰ ਛੋਟੂ ਦਾ ਬੜਾ ਫਿਕਰ ਹੈ ਨਾ ਉਹਨੂੰ ਕੱਢਣ ਦੀ ਕੀ ਲੋੜ ਸੀ ਡਾਰਲਿੰਗ ਛੋਟੂ ਨੂੰ ਤਾਂ ਕਦੇ ਸ਼ਟਅਪ ਨਹੀਂ ਕਿਹਾ ਇਹਨੂੰ ਗੱਲ ਗੱਲ ਤੇ ਸ਼ਟਅਪ ਕਹਿੰਦੀ ਹੈ ਉਹ ਤੇਰੀ ਚਮਚਾ ਕਿਹਦੀ ਕਰਦਾ ਸੀ ਨਾ ਇਸ ਕਰਕੇ ਇਹ ਮੇਰਾ ਸ਼ਟਅਪ ਹੈ ਮੈਂ ਕਿਸੇ ਨੂੰ ਕਹਾਂ ਮੈਂ ਕਿਸੇ ਨੂੰ ਨਾ ਕਹਾਂ ਕਿਸੇ ਨੂੰ ਕੀ ਤਕਲੀਫ ਹੈ ਇਹ ਮੇਰਾ ਘਰ ਹੈ ਮੈਂ ਇਸ ਘਰ ਦੀ ਮਾਲਕਣ ਹਾਂ ਮੈਂ ਭਾਵੇਂ ਛੋਟੂ ਨੂੰ ਰੱਖਾਂ ਭਾਵੇਂ ਛੋਟੂ ਨੂੰ ਕਿਸੇ ਨੂੰ ਕੀ ਤਕਲੀਫ ਹੈ ਸੁਣ ਲਿਆ ਜੀ ਸਾਹ ਇੱਕ ਵਾਰ ਡਾਰਲਿੰਗ ਕਹੋ ਨਾ ਸ਼ਟਅਪ ਕਿ ਹਮ ਤੁਮ ਚੋਰੀ ਸੇ ਬੰਧੇ ਇੱਕ ਡੋਰੀ ਸੇ ਜਾਇਓ ਕਹਾਂ ਐ ਹਜ਼ੂਰ ਨੀਲੂ ਕਮਲੇਸ਼ ਹਾਂ ਕਮਲੇਸ਼ ਕਮਲੇਸ਼ ਇਸ ਵਾਰ ਤੂੰ ਬਹੁਤ ਦਿਨ ਲਾ ਕੇ ਆਈ ਆਪਣੇ ਪੇਕੇ ਤੈਨੂੰ ਪਤਾ ਤੇਰੀ ਸੱਸ ਨਾ ਰੋਜ਼ ਆ ਕੇ ਮੇਰੀ ਮੰਮੀ ਜੀ ਕੋਲ ਬਹਿ ਜਾਂਦੀ ਸੀ ਪਤਾ ਨਹੀਂ ਕੀ ਖੁਸਰ ਪੁਸਰ ਕਰਦੀ ਰਹਿੰਦੀ ਤੂੰ ਫਿਕਰ ਨਾ ਕਰ ਹੁਣ ਨਹੀਂ ਆਉਂਦੀ ਹੁਣ ਮੈਂ ਆ ਗਈ ਹੈ ਨਾ ਹੁਣ ਕੋਈ ਖੁਸਰ ਪੁਸਰ ਨਹੀਂ ਹੋਣ ਲੱਗੀ ਤੂੰ ਸੁਣਾ ਤੇਰੀ ਸੱਸ ਠੀਕ ਹੈ ਕਿ ਨਹੀਂ ਕਿਉਂ ਮੇਰੀ ਉਵੇਂ ਹਿਟਲਰ ਦੀ ਹਿਟਲਰ ਮੇਰੀ ਮੰਮੀ ਜੀ ਦਾ ਤਾਂ ਕੁਛ ਨਹੀਂ ਹੋ ਸਕਦਾ ਆਪਣੀ ਚੌਧਰ ਹੀ ਝਾੜਦੇ ਰਹਿੰਦੇ ਆ 24 ਘੰਟੇ ਕੱਲ ਫੜ ਕੇ ਸਾਡਾ ਛੋਟੂ ਕੱਢਤਾ ਛੋਟੂ ਕੌਣ ਤੁਹਾਡਾ ਨੌਕਰ ਆਹੋ ਫਿਰ ਤਾਂ ਤੂੰ ਹੁਣ ਕੰਮ ਕਰਦੀ ਹੋਈ ਮਰੇਂਗੀ ਨਹੀਂ ਨਹੀਂ ਐ ਤਾਂ ਨੌਕਰਾਣੀ ਰੱਖ ਲਈ ਛੋਟੀ ਛੋਟੀ ਕਿੰਨੀ ਕੁ ਛੋਟੀ ਹੈ ਐ ਤਾਂ ਪੂਰੀ ਜਵਾਨ ਤੇ ਸੋਹਣੀ ਹੈ ਨਾਮ ਦੀ ਛੋਟੀ ਹੈ ਬਸ ਫਿਰ ਤਾਂ ਤੂੰ ਗਈ ਕੰਮੋ ਕਿਉਂ ਕੀ ਹੋਇਆ ਕਿਉਂ ਤੈਨੂੰ ਨਹੀਂ ਪਤਾ ਉਹ ਵਰਮਾ ਟੱਬਰ ਦੀ ਕਹਾਣੀ ਬੈਂਕ ਵਾਲੇ ਵਰਮੇ ਨੇ ਕੀ ਕੀਤਾ ਸੀ ਨੌਕਰਾਣੀ ਨਾਲ ਹੀ ਚੱਕਰ ਚੱਲਿਆ ਸੀ ਉਹਦਾ ਤੇ ਫਿਰ ਸੁਨੀਤਾ ਨੂੰ ਘਰੋਂ ਕੱਢਤਾ ਤੇ ਉਹਦੇ ਨਾਲ ਜਾ ਕੇ ਬਿਹਾਰ ਸੈਟਲ ਹੋ ਗਿਆ ਮੈਨੂੰ ਯਾਦ ਆ ਗਿਆ ਉਹਦੀ ਰੁੜਗੀ ਨੌਕਰਾਣੀ ਵੀ ਮੇਰੀ ਨੌਕਰਾਣੀ ਵਰਗੀ ਵਾਵਾ ਸੋਹਣੀ ਤੇ ਜਵਾਨ ਸੀ ਤੇ ਬਸ ਫਿਰ ਹੁਣ ਨਜ਼ਰ ਰੱਖੀ ਧੀਰਜ ਭਾਜੀ ਤੇ ਕਿਤੇ ਤੇਰੀ ਛੋਟੀ ਡੋਰੇ ਨਾ ਪਾਉਂਦੀ ਫਿਰੇ ਉਹਨਾਂ ਤੇ ਮੈਨੂੰ ਤਾਂ ਲੱਗਦਾ ਕਿ ਇਹਨਾਂ ਦਾ ਖੇਡ ਸ਼ੁਰੂ ਹੋ ਗਿਆ ਮਰ ਜਾਣੀ ਡਾਰਲਿੰਗ ਡਾਰਲਿੰਗ ਕਰਦੀ ਕਿਧਰੇ ਮੇਰੇ ਧੀਰਜ ਨਾਲ ਡਾਰਲਿੰਗ ਡਾਰਲਿੰਗ ਖੇਡਣ ਨਾ ਡੈ ਪਵੇ ਇਹ ਬਸ ਨੌਕਰਾਣੀ ਏਦਾਂ ਹੀ ਨਾ ਮਰਦਾਂ ਨੂੰ ਫਸਾ ਕੇ ਘਰ ਬਾਹਰ ਲੁੱਟ ਲੈ ਜਾਂਦੀਆਂ ਹੁੰਦੀਆਂ ਹੁਣ ਧੀਰਜ ਭਾਜੀ ਤੇ ਨਿਗਾਹ ਰੱਖੀ ਤੇ ਨਾਲੇ ਆਪਣੀਆਂ ਛੋਟੀ ਤੇ ਵੀ ਹੋਰ ਕਿਤੇ ਜਦੋਂ ਤੁਸੀਂ ਡਾਰਲਿੰਗ ਡਾਰਲਿੰਗ ਕਹਿੰਦੇ ਹੋ ਨਾ ਮੈਨੂੰ ਬੜੇ ਸੋਹਣੇ ਲੱਗਦੇ ਕਦੀ ਮੈਨੂੰ ਵੀ ਡਾਰਲਿੰਗ ਕਰਨਾ ਨੀਲੂ ਨੂੰ ਸਮਝਣਾ ਜੀ ਉੱਪਰੋਂ ਉੱਪਰੋਂ ਡਾਰਲਿੰਗ ਡਾਰਲਿੰਗ ਕਰਦਾ ਪਰ ਤੈਨੂੰ ਤਾਂ ਮੈਂ ਦਿਲੋਂ ਕਹੂੰਗਾ ਤੁਸੀਂ ਸੱਚੇ ਦਿਲੋਂ ਮੈਨੂੰ ਚਾਹੁੰਦੇ ਹੋ ਹਾਂ ਜੇ ਯਕੀਨ ਨਹੀਂ ਆਉਂਦਾ ਨਾ ਆਪਾਂ ਘਰੋਂ ਭੱਜ ਚੱਲਦੇ ਆ ਤੇ ਯੂਪੀ ਜਾ ਕੇ ਸੈਟਲ ਹੋ ਜਾਂਦੇ ਆ ਕੀ ਹੋਇਆ ਹਜੇ ਤੱਕ ਤਾਂ ਕੁਝ ਨਹੀਂ ਹੋਇਆ ਪਰ ਹੁਣ ਜ਼ਰੂਰ ਹੋਊਗਾ ਛੋਟੀ ਹਾਂਜੀ ਬੀਬੀ ਜੀ ਚੱਕ ਸਮਾਨ ਨਿਕਲ ਬਾਹਰ ਹੁਣ ਤੈਨੂੰ ਕੌਣ ਬਚਾਊਗਾ ਜਾ ਮੈਨੂੰ ਆਪਣਾ ਬਚਾ ਕਰਨਾ ਆਉਂਦਾ ਤੁਸੀਂ ਛੋਟੂ ਨੂੰ ਕੱਢਿਆ ਛੋਟੀ ਵਾਪਸ ਆਊਗੀ ਛੋਟੂ ਵਾਪਸ ਆਏਗਾ ਛੋਟੀ ਵਾਪਸ ਆਊਗੀ ਛੋਟੂ ਛੋਟੀ ਛੋਟੂ ਛੋਟੀ ਛੋਟੂ ਛੋਟੀ ਛੋਟੂ ਛੋਟੀ ਫੌਲ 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 ਚਲੋ ਵਾਪਸ ਵਾਪਸ ਚਲੋ ਇਹ ਮੇਰਾ ਘਰ ਆ ਮੇਰੀ ਮਰਜ਼ੀ ਚੱਲੇਗੀ ਮੇਰੀ ਮਰਜ਼ੀ ਚੱਲੂਗੀ ਮੇਰੀ ਮਰਜ਼ੀ ਚੱਲੂਗੀ ਮੇਰੀ ਮਰਜ਼ੀ ਚੱਲੂਗੀ ਮੈਂ ਕਹਿੰਦੀ ਆ ਮੇਰੀ ਮਰਜ਼ੀ ਚੱਲੂਗੀ ਮੇਰੀ ਮਰਜ਼ੀ ਚੱਲੂਗੀ ਮੇਰੀ ਚੱਲੂਗੀ ਮੇਰੀ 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 ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਨੂੰ ਸੱਸ ਦੀ ਲੜਾਈ 'ਚ ਆਦਮੀ ਦਾ ਇਹੀ ਹਸ਼ਰ ਹੁੰਦਾ ਮੇਰਾ ਪਿਛਲੇ 30 ਸਾਲ ਦਾ ਤਜਰਬਾ ਤੁਸੀਂ ਦਫਾ ਕਰੋ ਚਾਲੂ ਰਹੋ ਅਟੈਕ ਤੁਸੀਂ ਨਾ ਮੈਨੂੰ
ਕੱਲੀ ਨਾ ਸਮਝਣਾ। ਜਾ ਬੁਲਾਵਾ ਜਿਹੜੇ ਟੱਬਰ ਨੂੰ ਬੁਲਾਉਣੀ ਹੈ। ਓਏ ਟੱਬਰ ਤੇ ਨਹੀਂ ਜਾਣਾ। ਜਾਉਂਗੀ, ਮੇਰੀ ਮਰਜ਼ੀ ਹੈ। ਤੇਰਾ ਟੱਬਰ ਤੇ ਜੁੰਡਾ ਪਟ ਕੇ ਹੱਜ ਬਣਾ ਲੂੰਗੀ। ਮੰਮੀ ਜੀ ਚੁੱਪ ਕਰ ਜਾਓ, ਨਹੀਂ ਤਾਂ ਰੰਗ ਦਿਖਾ ਦੂੰਗੀ। ਚਾਚੇ ਆਪਣੇ ਨੂੰ ਫੋਨ ਕਰਕੇ ਹੁਣੇ ਇੱਥੇ ਬੁਲਾ ਲੂੰਗੀ। ਜਾ ਬੁਲਾਵਾ ਆਵੇ ਚਾਚੇ ਨੂੰ, ਕਰ ਲਾ ਹਿਸਾਬ ਜਿਹੜੇ ਰਹਿੰਦੇ ਨੇ। ਚਾਚੇ ਨੂੰ ਡੈਡੀ ਜੀ ਇਹ ਕੀ ਸੀ? ਇਹ ਤਾਂ ਹੁਣ ਕਾਕਾ ਚਾਚਾ ਹੀ ਦੱਸੂ ਆ ਕੇ। ਚਾਚਾ ਜੀ ਯਾਰ ਪਾਲੀ, ਅੱਜ ਮੇਰੀ ਖੱਬੀ ਅੱਖ ਕਿਉਂ ਫਰ ਫਰ ਕਰਦੀ ਆ? ਲੱਗਦਾ ਚਾਚੇ ਤੁਹਾਨੂੰ ਨੀਲੂ ਯਾਦ ਕਰਦੀ ਆ। ਓਏ ਠੂਹੇ ਦਾ ਡੰਗਿਆ ਤੇ ਚਤਰੇ ਦਾ ਚੰਡਿਆ ਇੱਕ ਬਰਾਬਰ ਆ। ਹੈਲੋ ਚਾਚਾ ਜੀ। ਕੌਣ? ਨੀਲੂ? ਤੈਨੂੰ ਕਿਵੇਂ ਪਤਾ ਹੋਇਆ ਨੀਲੂ ਦਾ ਫੋਨ ਸੀ? ਤੂੰ ਹਾਲਾ ਜੋਸ਼ੀ ਆ। 10 ਮਿੰਟ ਪਹਿਲਾਂ ਵੀ ਆਇਆ ਸੀ ਚਾਚਾ ਜੀ। ਉਦੋਂ ਕਿਉਂ ਨੀ ਦੱਸਿਆ? ਚਾਚੇ ਮੈਂ ਕਿਹਾ ਸਵੇਰ ਦਾ ਟਾਈਮ ਆ, ਬੋਣੀ ਹੋਈ ਨੀ, ਗਾਹਕ ਆਏ ਨੀ, ਫੋਨ ਹੀ ਆਈ ਜਾਂਦੇ ਆ। ਕੋਈ ਗੱਲ ਨੀ ਪੁੱਤ, ਤੇਰੇ ਚਿੱਪ ਤਾਂ ਮੈਂ ਬਾਅਦ ਚ ਕੱਢਦਾ। ਹੋਰ ਸੁਣਾ ਨੀਲੂ, ਤੂੰ ਅੱਜ ਤੈਨੂੰ ਕਿਵੇਂ ਚਾਚੇ ਦੀ ਯਾਦ ਆ ਗਈ? ਕਿੱਦਾਂ ਚੱਲਦੀ ਆ ਤੇਰੇ ਘਰ ਦੀ ਗੱਡੀ? ਗੱਡੀ ਖੜਕ ਗਈ ਚਾਚਾ ਜੀ। ਨੀਲੂ, ਇਹ ਕੁੜੇ ਨੀਲੂ, ਤੇਰਾ ਤਾਂ ਗਲਾ ਭਰਿਆ ਪਿਆ, ਕੀ ਹੋਇਆ ਤੈਨੂੰ? ਤੂੰ ਤਾਂ ਇੰਨੀ ਸਖਤ ਮਜਾਜ ਹੁੰਦੀ ਸੀ, ਤੇਰੇ ਤਾਂ ਕਦੇ ਪਿਆਜ਼ ਕੱਟਣ ਲੱਗੀ ਤੇ ਨੀ ਅੱਖਾਂ 'ਚ ਪਾਣੀ ਆਇਆ? ਕੋਈ ਖਾਸ ਹੀ ਗੱਲ ਲੱਗਦੀ ਆ? ਪਰ ਅਜੇ ਤਾਂ ਮਸਾਂ 4 ਸਾਲ ਹੀ ਹੋਇਆ ਤੇਰੇ ਵਿਆਹ ਨੂੰ, ਐਡੀ ਜਲਦੀ ਤੇਰੀ ਗ੍ਰੇਸੀ ਦੀ ਗੱਡੀ ਖੜ ਗਈ? ਧਿਆਨ ਨਾਲ ਚਲਾਉਣੀ ਸੀ ਚਾਚਾ ਜੀ। ਮੈਂ ਤਾਂ ਧਿਆਨ ਨਾਲ ਹੀ ਚਲਾਉਂਦੀ ਹਾਂ, ਪਰ ਇੱਕ ਘਰ 'ਚ ਵੰਡਣ ਜੋਗੀ ਸ਼ੈ ਹੈ ਜਿਹਨੂੰ ਸੱਸ ਕਹਿੰਦੇ ਨੇ, ਉਹ ਬਹੁਤ ਰੈਸ਼ ਚਲਾਉਂਦੀ ਹੈ, ਉਹਨੂੰ ਆ ਕੇ ਡਰਾਈਵਿੰਗ ਸਿਖਾਓ। ਓਏ ਤੂੰ ਚਿੰਤਾ ਨਾ ਕਰ, ਚੂਹੇ ਦਾ ਡੰਗਿਆ ਤੇ ਚਤਰੇ ਦਾ ਚੱਲਿਆ ਇੱਕ ਬਰਾਬਰ ਆ। ਸ਼ਾਇਦ ਬੀਬਾ ਤੈਨੂੰ ਯਾਦ ਹੋਵੇ, ਤੇਰੇ ਵਿਆਹ ਤੋਂ ਪਹਿਲਾਂ ਮੈਂ ਤੈਨੂੰ ਇੱਕ ਮਤ ਦੀ ਗੱਲ ਦੱਸੀ ਸੀ ਕਿ ਸਾਰੀ ਉਮਰ ਤੂੰ ਚਾਹੇ ਸਾਡੇ ਨਾਲ ਤਾਂ ਬਣਾ ਕੇ ਨਹੀਂ ਰੱਖੀ, ਪਰ ਸਹੁਰੇ ਜਾ ਕੇ ਆਪਣੀ ਸੱਸ ਨਾਲ ਜ਼ਰੂਰ ਬਣਾ ਕੇ ਰੱਖੀ। ਨਾ ਦੱਸਿਓ, ਕਦੋਂ ਮੈਂ ਤੁਹਾਡੇ ਨਾਲ ਬਣਾ ਕੇ ਨਹੀਂ ਰੱਖੀ? ਕਦੋਂ ਮੈਂ ਤੁਹਾਡੇ ਮੂਹਰੇ ਜ਼ਬਾਨ ਖੋਲੀ ਹੈ? ਕਦੋਂ ਮੈਂ ਤੁਹਾਡਾ ਅਦਬ ਨਹੀਂ ਕੀਤਾ? ਕਦੋਂ ਮੈਂ ਤੁਹਾਡੇ ਮੂਹਰੇ ਬੋਲੀ ਆ? ਨਾ ਹੁਣ ਬੋਲਦੇ ਕਿਉਂ ਨਹੀਂ? ਹੁਣ ਕੀ ਸੱਪ ਸੁੰਘ ਗਿਆ? ਹੁਣ ਗੁੱਗਲ ਕਿਉਂ ਹੋ ਗਏ? ਓਏ ਬੀਬਾ, ਫੋਨ ਬਾਅਦ ਚ ਕਰੀ, ਪਹਿਲਾਂ ਇਕੱਠੇ ਕਰ। ਕੀ ਆ ਫੁੱਲ ਜਿਹੜੇ ਹੁਣੇ ਹੁਣੇ ਜਵਾਨ ਚੁੱਕ ਰਹੇ ਆ? ਤੋ ਬੀਬਾ ਜੀ, ਸਹਿਣਸ਼ੀਲਤਾ ਇੱਕ ਬੜਾ ਵੱਡਾ ਹਥਿਆਰ ਹੁੰਦਾ, ਜੇ ਜ਼ੁਲਮ ਸਹਿਣਾ ਨਹੀਂ ਸਿੱਖੋਗੇ ਤਾਂ ਗਾਹਾਂ ਆਪਣੀ ਨੋਹ ਤੇ ਕਿਵੇਂ ਕਰੋਗੇ? ਓਏ ਤੂੰ ਚਿੰਤਾ ਨਾ ਕਰ, ਚਤਲ ਸਿੰਘ ਬੋੜਿਆ ਲੈ। ਪਾਲੀ, ਹਾਂਜੀ, ਆ ਲੈ ਫੜ। ਚਾਚੇ ਤੁਸੀਂ ਤਾਂ ਸੱਚੀ ਆ ਗਏ। ਆਏ ਨੀਲੂ ਬੁਲਾਵੇ ਤੇ ਚਾਚਾ ਨਾ ਆਵੇ, ਇਹ ਹੋ ਸਕਦਾ? ਮਾਫ ਕਰਨਾ, ਪੈਰੀ ਪੈਣਾ ਭੁੱਲ ਗਿਆ ਸੀ। ਓਏ ਚਲੋ, ਪੈਰੀ ਪੈਣਾ ਤਾਂ ਭੁੱਲ ਗਿਆ, ਕੋਈ ਗੱਲ ਨਹੀਂ, ਪਰ ਇਹ ਗੱਲ ਆ ਭੁੱਲੀ ਕਿਹੜੀ? ਕਿ ਡੂਹੇ ਦਾ ਡੰਗਿਆ ਤੇ ਚਤਰੇ ਦਾ ਚੰਡਿਆ ਇੱਕ ਬਰਾਬਰ ਹੈ। ਡੰਗਿਆ ਚੰਡਿਆ ਕੀ ਮਤਲਬ ਸਮਝ ਜਾ ਨਹੀਂ ਆਇਆ? ਮਤਲਬ ਬਾਅਦ ਚ ਸਮਝੀ, ਪਹਿਲਾਂ ਇਹ ਦੱਸ ਕਿ ਇਸ ਕੰਮ ਤੇ ਕਦੋਂ ਕਦੋਂ ਲੱਗਿਆ ਹੋਇਆ? ਕਿਹੜੇ ਕੰਮ ਤੇ? ਆਹੀ ਦਰਵਾਜ਼ਾ ਖੋਲਣ ਤੇ। ਆਪਾਂ ਅੰਦਰ ਚੱਲਦੇ ਹਾਂ। ਅੰਦਰ ਤਾਂ ਜਾਵਾਂਗੇ ਹੀ ਜਾਵਾਂਗੇ, ਪਰ ਇਹ ਮੇਰੀ ਗੱਲ ਦਾ ਜਵਾਬ ਨਹੀਂ। ਕਿਹੜੀ ਗੱਲ ਦਾ? ਆਹੀ ਵੀ ਗੇਟ ਤੇ ਡਿਊਟੀ ਕਦੋਂ ਦਾ ਦੇਣ ਲੱਗਿਆ? ਐਕਚੁਅਲੀ ਨੌਕਰ ਚਲਾ ਗਿਆ ਨਾ। ਨੌਕਰ ਚਲਾ ਗਿਆ ਜਾਂ ਕੱਢਤਾ? ਕੌਣ ਹੈ? ਮੇਰੇ ਨਾਲ ਗੱਲ ਕਰਾ।
ਕੀ ਗੱਲ ਘਰ ਕੋਈ ਬੰਦਾ ਹੈ ਨੀ ਮੈਂ ਬੰਦਾ ਹੀ ਹਾਂ ਉਹ ਤੇਰੀ ਡਿਊਟੀ ਤਾਂ ਪਹਿਲਾਂ ਗੇਟ ਤੇ ਲੱਗੀ ਹੋਈ ਆ ਨਾ ਉਹ ਇਹਦੀ ਡਿਊਟੀ ਗੇਟ ਤੇ ਸਹੀ ਪਰ ਦਾਸਤਾ ਚਰਨਾ ਚ ਹਾਜ਼ਰ ਹੈ ਸਤਿ ਸ੍ਰੀ ਅਕਾਲ ਚਤਰ ਸਿੰਘ ਜੀ ਸਤਿ ਸ੍ਰੀ ਅਕਾਲ ਬਖਸ਼ੀ ਸਾਹਿਬ ਸਤਿ ਸ੍ਰੀ ਅਕਾਲ ਕੀ ਸਾਹਿਬ ਸਤਿ ਸ੍ਰੀ ਅਕਾਲ ਤਸ਼ਰੀਫ ਰੱਖੋ ਚਤਰ ਸਿੰਘ ਜੀ ਸਤਿ ਸ੍ਰੀ ਅਕਾਲ ਭਰਾ ਜੀ ਬਹੁਤ ਬਹੁਤ ਸਤਿ ਸ੍ਰੀ ਅਕਾਲ ਆ ਭੈਣ ਜੀ ਪਰ ਤੁਸੀਂ ਆ ਧੀਰਜ ਦਾ ਕੀ ਬਣਾਤਾ ਕੀ ਕਿਹਾ ਚੰਗਾ ਭਲਾ ਮੁੰਡਾ ਦਰਵਾਜ਼ਾ ਖੋਲਣ ਤੇ ਲਾ ਚਤਰ ਸਿੰਘ ਜੀ ਤੁਸੀਂ ਅਜੇ ਵੀ ਉਸੇ ਤਰ੍ਹਾਂ ਮਜ਼ਾਕੀਆ ਹੀ ਹੋ ਨਹੀਂ ਹੁਣ ਮੈਂ ਇਲਾਜ ਕਰਾ ਲਿਆ ਆਪਣਾ ਇਲਾਜ ਤਾਂ ਕਰਾ ਲਿਆ ਜਿਹਦਾ ਕਰਾ ਕੇ ਭੇਜਣਾ ਚਾਹੀਦਾ ਸੀ ਉਹਦਾ ਕਰਾਇਆ ਨਹੀਂ ਤੁਸੀਂ ਕਿਹਦੇ ਇਲਾਜ ਦੀ ਗੱਲ ਕਰ ਰਹੇ ਹੋ ਭੈਣ ਜੀ ਉਹ ਤੁਹਾਡੀ ਸਿਰ ਚੜੀ ਨੀਲੂ ਦਾ ਜਿਹਦੇ ਸਿਰ ਤੇ 24 ਘੰਟੇ ਚਾਚੇ ਦਾ ਫਤੂਰ ਚੜਿਆ ਰਹਿੰਦਾ ਇਸ ਦੁਨੀਆ ਵਿੱਚ ਨੀਲੂ ਦਾ ਇਸ ਚਾਚੇ ਤੋਂ ਬਿਨਾਂ ਹੋਰ ਹੈ ਵੀ ਕੌਣ ਮਾਪੇ ਧੀਆਂ ਵਿਆਹ ਕੇ ਇਹ ਸੋਚਦੇ ਨੇ ਕਿ ਸ਼ਾਇਦ ਅਸੀਂ ਜ਼ਿੰਦਗੀ ਭਰ ਲਈ ਸੁਰਖਰੂ ਹੋ ਗਏ ਪਰ ਉਹਨਾਂ ਨੂੰ ਵਿਚਾਰਿਆਂ ਨੂੰ ਇਹ ਨਹੀਂ ਪਤਾ ਕਿ ਧੀਆਂ ਇਕੱਲੀਆਂ ਨਹੀਂ ਜੰਮਦੀਆਂ ਆਪਣੇ ਨਾਲ ਆਪਣੇ ਮਾਪਿਆਂ ਲਈ ਸਾਰੀ ਉਮਰ ਦੀਆਂ ਢੇਰ ਸਾਰੀਆਂ ਚਿੰਤਾਵਾਂ ਨਾਲ ਲੈ ਕੇ ਜੰਮਦੀਆਂ ਤੇ ਦੂਜੇ ਪਾਸੇ ਸੱਸਾਂ ਮੁੰਡੇ ਤੇ ਵਿਆਹ ਤੋਂ ਪਹਿਲਾਂ 100-100 ਚਾਰ ਲਡਾਉਣਗੀਆਂ ਨੀਲੂ ਰਾਣੀ ਆਵੇ ਆਪੇ ਕੱਢੇ ਆਪੇ ਪਾਵੇ ਤੇ ਹਜੇ 10 ਦਿਨ ਹੀ ਹੋਏ ਹੁੰਦੇ ਨੀਲੂ ਵਰਗੀ ਨੂੰ ਆਈ ਨੂੰ ਜਦੇ ਨੂੰ ਉਹਦਾ ਚਾਲ ਲੱਥ ਜਾਂਦਾ ਜਦੇ ਬਦਲ ਜਾਂਦੀ ਆ ਬਾਬਾ ਤੇਰੀ ਜੈ ਜਿੱਦਾਂ ਦਿੱਤੀ ਉਦਾਂ ਹੀ ਲੈ ਅਸੀਂ ਸਾਡੀ ਨੀਲੂ ਰਾਣੀ ਕਿੱਥੇ ਆ ਨੀਲੂ ਨੀਲੂ ਕਿਚਨ ਚ ਹੈ ਕਿਚਨ ਚ ਨੀਲੂ ਓ ਪੁੱਤ ਨੀਲੂ ਕਿੱਥੇ ਲੁਕੀ ਬੈਠੀ ਆ ਦੇਖ ਕੌਣ ਆਇਆ ਹੈਂ ਮਾਤਾ ਦਾ ਪੱਗਾ ਬਸ ਤੂੰ ਵੀ ਕੀ ਲੋੜ ਸੀ ਲੋੜ ਕਿਉਂ ਨਹੀਂ ਸੀ ਵੱਡਾ ਹਮਾਇਤੀ ਬੁਲਾ ਲਿਆ ਚਾਚਾ ਤੇਰੀ ਨੂੰਹ ਨੇ ਆ ਜਾ ਰੇ ਅਬ ਮੇਰਾ ਦਿਲ ਪੁਕਾਰਾ ਰੋ ਰੋ ਕੇ ਗਮ ਬਿਹਾਰਾ ਬਦਨਾਮ ਨਾ ਹੋ ਪਿਆਰ ਮੇਰਾ ਆ ਜਾ ਰੇ ਨੀਲੂ ਚਾਚਾ ਜੀ ਤੁਸੀਂ ਆ ਗਏ ਸ਼ਾਬਾਸ਼ ਆਪ ਬੁਲਾ ਕੇ ਆਪ ਪੁੱਛਦੀ ਆ ਕਿ ਤੁਸੀਂ ਆ ਗਏ ਚਾਚਾ ਜੀ ਮੈਂ ਤਾਂ ਤੁਹਾਡੇ ਲਈ ਸਵੇਰ ਤੋਂ ਪਕੌੜਿਆਂ ਦੀ ਤਿਆਰੀ ਕਰ ਰਹੀ ਸੀ ਆ ਵੇਖੋ ਪਕੌੜੇ ਕੱਢ ਰਹੀ ਸੀ ਮੱਛੀਆਂ ਦੇ ਮੱਛੀ ਵਾਂਗ ਤਾਂ ਤੜਫਾਈ ਪਈਆਂ ਸੱਸ ਨੇ ਓਏ ਤੂੰ ਚਿੰਤਾ ਨਾ ਕਰ ਹੁਣ ਤੇਰਾ ਚਾਚਾ ਆ ਗਿਆ ਮੰਨਿਆ ਕਿ ਤੇਰੀ ਸੱਸ ਬੜੀ ਤੇਜ਼ ਤਰਾਰ ਆ ਪਰ ਉਹਨੂੰ ਇਹ ਨਹੀਂ ਪਤਾ ਕਿ ਠੂਹੇ ਦਾ ਡੰਗਿਆ ਤੇ ਚਤਰੇ ਦਾ ਚੰਡਿਆ ਇੱਕ ਬਰਾਬਰ ਹੈ ਹੋਰ ਵੀ ਸਵਾਦ ਹੁੰਦਾ ਜੇ ਕਿਤੇ ਮੱਛੀ ਦਾ ਹੁੰਦਾ ਮੈਨੂੰ ਮੱਛੀ ਤੋਂ ਮੈਨੂੰ ਕੋਈ ਗੱਲ ਚੇਤੇ ਆ ਗਈ ਇੱਕ ਵਾਰੀ ਇੱਕ ਧਾਰਮਿਕ ਸਥਾਨ ਤੇ ਇੱਕ ਸਰਦਾਰ ਜੀ ਨੇ ਕਿਸੇ ਲਾਲਾ ਜੀ ਨੂੰ ਢਾਇਆ ਹੋਇਆ ਦੇ ਕਿੱਥੇ ਪੈਂਦੀ ਆ ਪੈਣ ਦੇ ਚਪੇੜ ਤਾ ਦੇ ਕਿੱਥੇ ਘਸੋਨ ਪੈਂਦਾ ਪੈਣ ਦੇ ਥਾ ਦੇ ਕਿੱਥੇ ਲੱਤ ਪੈਂਦੀ ਆ ਪੈਣ ਦੇ ਫਾ ਮੈਂ ਸਰਦਾਰ ਜੀ ਨੂੰ ਉੱਪਰੋਂ ਉਠਾ ਲਿਆ ਮੈਂ ਕਿਹਾ ਲਾਲਾ ਜੀ ਨੂੰ ਕਿਉਂ ਕੁੱਟਦੇ ਹੋ ਕਹਿੰਦਾ ਕੁੱਟੀਏ ਨਾ ਤਾਂ ਹੋਰ ਕੀ ਕਰੀਏ ਸਾਡੇ ਸਰੋਵਰ ਦੀਆਂ ਮੱਛੀਆਂ ਵੱਲ ਲਲਚਾਈਆਂ ਹੋਈਆਂ ਨਜ਼ਰਾਂ ਨਾਲ ਦੇਖ ਰਿਹਾ ਸੀ ਚਲੋ ਝਾਕਦਾ ਸੀ ਝਾਕੀ ਜਾਵੇ ਉਲਟਾ ਮੈਨੂੰ ਪਤਾ ਕੀ ਕਹਿੰਦਾ ਕਹਿੰਦਾ ਸਰਦਾਰ ਜੀ ਕਿੱਡੀਆਂ ਮੱਛੀਆਂ ਪਲੀਆਂ ਹੋਈਆਂ ਨੇ ਜੇ ਕਿਤੇ ਮਾਰਕੀਟ 'ਚ ਹੁੰਦੀਆਂ ਬੜੀ ਕਦਰ ਪੈਣੀ ਸੀ ਸੋ ਮੈਂ ਇਹਨੂੰ ਸਮਝਾਉਣ ਡਿਆ ਸੀ ਕਿ ਸਾਡੇ ਸਰੋਵਰ ਦੀਆਂ ਮੱਛੀਆਂ ਨੂੰ ਮੱਛੀਆਂ ਨਹੀਂ ਕਹਿਣਾ ਇਹ ਸਾਡੇ ਸਰੋਵਰ ਦੇ ਭਗਤ ਨੇ ਭਗਤ ਲਓ ਜੀ 10 ਮਿੰਟਾਂ ਬਾਅਦ ਮੈਂ ਫਿਰ ਕੀ ਦੇਖਦਾ ਕਿ ਉਸੇ ਸਰਦਾਰ ਨੇ ਉਹੀ ਲਾਲਾ ਫੇਟ ਆਇਆ ਹੋਇਆ ਮੈਂ ਫਿਰ ਸਰਦਾਰ ਨੂੰ ਉੱਪਰੋਂ ਚੱਕਿਆ ਮੈਂ ਸਰਦਾਰ ਜੀ ਕਿਉਂ ਕੁੱਟਦੇ ਹੋ ਕਹਿੰਦਾ ਕੁੱਟੀ ਨਾ ਤਾਂ ਹੋਰ ਕੀ ਕਰੀਏ ਸਾਲਾ 10 ਮਿੰਟਾਂ ਬਾਅਦ ਆ ਕੇ ਮੇਰੇ ਕੰਨ 'ਚ ਹੌਲੀ ਦੇ ਕੇ ਪੁੱਛਦਾ ਵੀ ਸਰਦਾਰ ਜੀ ਤੁਸੀਂ ਕਦੇ ਭਗਤਾਂ ਦੇ ਪਕੌੜੇ ਖਾਧੇ ਚਾਚਾ ਜੀ ਆਂਦੇ ਹੀ ਛੱਡਣੇ ਸ਼ੁਰੂ ਕਰਤੇ ਟੋਟ ਕੇ ਓ ਬੀਬਾ ਟੋਟ ਕੇ ਤਾਂ ਮੈਂ ਤੇਰੀ ਸੱਸ ਨੂੰ ਸੁਣਾਉਣੇ ਸੀ ਪਰ ਲੱਗਦਾ ਤੇਰੀ ਗੱਡੀ ਦਾ ਕੋਈ ਜ਼ਿਆਦਾ ਹੀ ਬੁਰਾ ਹਾਲ ਉਹਨੂੰ ਠੀਕ ਕਰਨ ਲਈ ਮੈਨੂੰ ਟੂਲ ਬਾਕਸ ਦੇ ਵਿੱਚੋਂ ਸਾਰੇ ਟੂਲ ਕੱਢਣੇ ਪੈਣੇ ਚਾਚਾ ਜੀ ਆ ਟੂਲ ਟਾਲ ਬਾਅਦ ਚੋਂ ਕੱਢ ਲਿਓ ਆਓ ਪਹਿਲਾਂ ਆਰਾਮ ਨਾਲ ਬਹਿ ਕੇ ਗੱਲਾਂ ਕਰਦੇ ਆ ਤੇ ਪਕੌੜੇ ਖਾਂਦੇ ਆ ਚਲੋ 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 ਡੈਡੀ ਮੈਨੂੰ ਤਾਂ ਡਰ ਲੱਗ ਰਿਹਾ ਤੈਨੂੰ ਤਾਂ ਹਰ ਵੇਲੇ ਕੁਛ ਨਾ ਕੁਛ ਲੱਗਦਾ ਹੀ ਰਹਿੰਦਾ ਕਦੀ ਤੈਨੂੰ ਭੁੱਖ ਲੱਗਦੀ ਆ ਕਦੀ ਤੈਨੂੰ ਪਿਆਸ ਲੱਗਦੀ ਆ ਕਦੀ ਤੈਨੂੰ ਧੁੱਪ ਲੱਗਦੀ ਆ ਕਦੀ ਤੈਨੂੰ ਛਾਂ ਲੱਗਦੀ ਆ ਕਦੀ ਤੈਨੂੰ ਜ਼ੁਕਾਮ ਲੱਗਦਾ ਕਦੀ ਤੈਨੂੰ ਖਾਂਸੀ ਲੱਗਦੀ ਆ ਕਦੀ ਤੈਨੂੰ ਬੁਲਾਉਣੇ ਲੱਗ ਜਾਂਦੇ ਆ ਤੂੰ ਕਿਸੇ ਡਾਕਟਰ ਤੋਂ ਆਪਣਾ ਲੱਗ ਕੇ ਇਲਾਜ ਕਰਾ ਲਾ ਇਲਾਜ ਤਾਂ ਹੁਣ ਕਰਾਉਣਾ ਹੀ ਪੈਣਾ ਆ ਚਾਚੇ ਨੇ ਪਤਾ ਨਹੀਂ ਕਿਹੜਾ ਨਵਾਂ ਪੰਗਾ ਪਾਉਣਾ ਹਾਂ ਵੀ ਨੀਲੂ ਹੁਣ ਸਮਝਾ ਮੈਨੂੰ ਪੂਰਾ ਕੇਸ ਕੀ ਆ ਚਾਚਾ ਜੀ ਨਾ ਤਾਂ ਮੈਨੂੰ ਬਹੁਤੀ ਤਕਲੀਫ ਸਹੁਰੇ ਦੀ ਹੈ ਤੇ ਨਾ ਹੀ ਪ੍ਰਾਹੁਣੇ ਦੀ ਪ੍ਰਾਹੁਣਾ ਦਾ ਨੀਲੂ ਤੇਰਾ ਮੈਂ ਦੇਖ ਲਿਆ ਉਹਦਾ ਵਿਚਾਰਾ ਗੇਟ ਕੀਤਾ ਬਸ ਇੱਕ ਸੱਸ ਹੀ ਹੈ ਜਿਹੜੀ ਮੇਰੀਆਂ ਅੱਖਾਂ 'ਚ ਰੜਕਦੀ ਹੈ ਸੱਸ ਬਾਰੇ ਨੀਲੂ ਕੀ ਪੁੱਛਦੀ ਐ ਮੈਂ ਗੁੱਸਾ ਨਾ ਕਰੀ ਉਹ ਤਾਂ ਵਿਚਾਰਾ ਨਦੀ ਕਿਨਾਰੇ ਰੁੱਖਾ ਅੱਜ ਡਿੱਗਿਆ ਭਾਵੇਂ ਭਲਕ ਡਿੱਗਿਆ ਇਹ ਰੁੱਖ ਇੰਨੀ ਛੇਤੀ ਡਿੱਗਣ ਵਾਲਾ ਨਹੀਂ
ਜਿੱਦਣ ਡਿਗਿਆ ਮੈਨੂੰ ਨਾਲ ਲੈ ਕੇ ਡਿਗੂ। ਨਾਲੇ ਤੁਹਾਨੂੰ ਮੈਂ ਇਸ ਕਰਕੇ ਨਹੀਂ ਇੱਥੇ ਬੁਲਾਇਆ ਕਿ ਤੁਸੀਂ ਉਲਟਾ ਮੈਨੂੰ ਸਮਝਾਓ, ਬਲਕਿ ਇਸ ਕਰਕੇ ਬੁਲਾਇਆ ਕਿ ਮੇਰਾ ਇਸ ਚੁੜੇਲ ਤੋਂ ਪਿੱਛਾ ਛੁਡਾਓ। ਐ ਦੋਹੇ ਦੀ ਡੰਗੀ ਤੇ ਚਤਰੇ ਦੀ ਚੰਡੀ ਇੱਕ ਬਰਾਬਰ ਆ, ਹੈੜਾ ਤਾਂ ਤੇਰਾ ਮੈਂ ਐਂ ਛੁਡਾ ਦੂੰ। ਪਰ ਨੀਲੂ ਵੇਖਿਆ ਜਾਵੇ, ਗੁੱਸਾ ਨਾ ਕਰੀ ਇੱਕ ਗੱਲ ਦਾ, ਵੀ ਸੱਸ ਵਰਗਾ ਸਸਤਾ, ਸੁੰਦਰ, ਟਿਕਾਊ ਤੇ ਇਮਾਨਦਾਰ ਨੌਕਰ ਦੁਨੀਆ 'ਚ ਕੋਈ ਨਹੀਂ, ਬਸ਼ਰਤਾ ਕਿ ਸੱਸ ਨੂੰ ਟੈਕਲ ਕਰਨਾ ਆਉਣਾ ਚਾਹੀਦਾ। ਅੱਛਾ, ਮੈਂ ਵੀ ਤਾਂ ਸੁਣਾ ਕਿ ਸੱਸ ਨੂੰ ਟੈਕਲ ਕਿਵੇਂ ਕਰੀਦਾ। ਕੰਨ ਕਰ, ਤੇਰੇ ਵਰਗੀ ਖਚਰੀ ਨੂੰ ਕੰਮ ਤੇ ਜਾਣ ਤੋਂ ਪਹਿਲਾਂ ਦੁੱਧ ਦੀਆਂ ਦੋ ਸ਼ੀਸ਼ੀਆਂ ਭਰ ਕੇ ਸੱਸ ਨੂੰ ਫੜਾ ਕੇ ਜਾਂਦੀ ਹੈ ਕਿ ਮਾਂ ਜੀ ਮੈਂ ਚੱਲੀ ਹਾਂ ਡਿਊਟੀ 'ਤੇ, ਆ ਪਿਆ ਦੁੱਧ, ਦੋ ਦੋ ਘੰਟੇ ਬਾਅਦ ਆਪਣੇ ਪੋਤਰੇ ਨੂੰ ਪਿਲਾ ਦੇ। ਅਤੇ ਇੱਕ ਗਲਾਸ ਦੁੱਧ ਦਾ ਭਰ ਕੇ ਮੈਂ ਫਰਿੱਜ 'ਚ ਰੱਖ ਚੱਲੀ ਹਾਂ, ਉਹ 11:30 ਵਜੇ ਤੁਸੀਂ ਆਪ ਪੀ ਲੈਣਾ। ਅਤੇ ਨੀਲੂ ਮੇਰੇ ਕੋਲੋਂ ਲਿਖਾ ਲਾ, ਜੇ ਸੱਸ ਆਪਣਾ ਵੀ ਦੁੱਧ ਦਾ ਗਲਾਸ ਤੇਰੇ ਮੁੰਡੇ ਨੂੰ ਨਾ ਪਿਲਾ ਦੇਵੇ ਤਾਂ ਮੈਨੂੰ ਚਤਰ ਸਿਉਣਾ। ਅੱਛਾ, ਅਤੇ ਜੇ ਬੀਬਾ ਜੀ ਤੁਹਾਡੇ 'ਚ ਸਬਰ ਦਾ ਮਾਦਾ ਘੱਟ ਹੈ, ਯਾਨੀ ਕਿ ਜਲਦੀ ਖੁਸ਼ੀਆਂ ਪ੍ਰਾਪਤ ਕਰਨੀਆਂ ਚਾਹੁੰਦੇ ਹੋ, ਅਰਥਾਤ ਤੁਰੰਤ ਸੱਸ ਤੋਂ ਮੁਕਤੀ ਚਾਹੁੰਦੇ ਹੋ, ਫਿਰ ਇਹਦੇ ਲਈ ਰੈਸਿਪੀ ਕੋਈ ਹੋਰ ਹੈ। ਚਾਚਾ ਜੀ ਇੱਕ ਮਿੰਟ ਮੈਂ ਨੋਟ ਕਰ। ਕਰੋ ਨੋਟ। ਸਵੇਰੇ 7 ਵਜੇ ਦੇਸੀ ਘਿਓ ਨਾਲ ਪਰੌਂਠੇ ਗੜੁੱਚ, ਉੱਪਰ ਅੱਧ ਪਾ ਮੱਖਣ ਦੀ ਟਿੱਕੀ, ਨਾਲ ਮਲਾਈ ਮਾਰ ਕੇ ਦੁੱਧ, ਲਗਾਤਾਰ 1.5 ਮਹੀਨਾ ਸੱਸ ਨੂੰ ਖਿਲਾਓ ਅਤੇ ਨਾਲ ਘੜੀ ਮੁੜੀ ਪੈਰੀ ਹੱਥ ਲਓ। ਚਾਚਾ ਜੀ ਮੈਂ ਸੇਵਾ ਵੀ ਕਰ ਦੂੰ, ਘਿਓ ਨਾਲ ਗੜੁੱਚ ਪਰੌਂਠੇ ਵੀ ਖਿਲਾ ਦੂੰ, ਪਰ ਇਹ ਬਾਰ ਬਾਰ ਪੈਰੀ ਹੱਥ ਲਾਉਣ ਵਾਲੀ ਗੱਲ ਮੇਰੇ ਹੱਥ ਨਹੀਂ। ਕਮਲੀਏ ਪੈਰੀ ਹੱਥ ਆਸ਼ੀਰਵਾਦ ਲੈਣ ਨੂੰ ਥੋੜਾ ਲਾਉਣਾ, ਨਾ ਹੋਰ ਕਾਹਦੇ ਲਈ ਲਾਉਣਾ। ਚੈੱਕ ਹੀ ਕਰਨਾ ਬੁੜੀ ਦੇ ਪੈਰਾਂ ਨੂੰ ਸੋਜਾ ਆਇਆ ਕਿ ਨਹੀਂ ਆਇਆ, ਤੇ ਜੇ ਸੋਜਾ ਘੱਟ ਹੈ ਤਾਂ ਰਾਸ਼ਨ ਦੀ ਮਕਦਾਰ ਥੋੜੀ ਹੋਰ ਵਧਾਓ। ਇੱਕ ਮਿੰਟ ਮਿਹਨਤ, ਜਾਣੀ ਕਿ ਅੱਧ ਪਾ ਮੱਖਣ ਦੀ ਥਾਂ ਪਾਈਆ ਮੱਖਣ ਵਿੱਚ ਲੂਣ ਦੀ ਮਾਤਰਾ ਵਧਾ ਕੇ, ਨਾਲ ਪਲਾਓ ਤੋਕੜ ਮੱਝ ਦੇ ਦੁੱਧ ਦੀ ਗਲਾਸੀ, ਤੇ ਫਿਰ ਨੀਲੂ ਮੇਰੇ ਕੋਲੋਂ ਲਿਖਾ ਲਾ ਕਿ ਸੱਸ ਤੇਰੀ ਲੋਹੜੀ ਨਹੀਂ ਟੱਪਦੀ, ਕਿ ਟੱਪ ਗਈ ਤਾਂ ਵਿਸਾਖੀ ਤੋਂ ਪਹਿਲਾਂ ਸੱਸ ਤੋਂ ਖਲਾਸੀ। ਚਾਚਾ ਜੀ ਮੈਨੂੰ ਲੱਗਦਾ ਤੁਹਾਡਾ ਇਹ ਇਕੱਲਿਆਂ ਦਾ ਕੰਮ ਨਹੀਂ, ਪਿੰਡੋਂ ਚਾਚੀ ਨੂੰ ਵੀ ਬੁਲਾਈ ਲਓ ਤੇ ਫਿਰ ਮਿਲ ਕੇ ਠੀਕ ਕਰੋ। ਦੋਹੇ ਦਾ ਡੰਗਿਆ ਤੇ ਚਤਰੇ ਦਾ ਚੱਡਿਆ ਇੱਕ ਬਰਾਬਰ ਹੈ, ਤੁਹਾਡੀ ਚਾਚੀ ਨੇ ਆ ਕੇ ਇੱਥੇ ਸਵਾਹ ਠੀਕ ਕਰਨਾ, ਉਹਦੇ ਕੋਲੋਂ 25 ਸਾਲਾਂ 'ਚ ਮੈਂ ਤਾਂ ਠੀਕ ਨਹੀਂ ਹੋਇਆ। ਲੱਗਦਾ ਤੁਹਾਡੀ ਡੈਂਟਿੰਗ ਪੇਂਟਿੰਗ ਮੈਨੂੰ ਆਪ ਹੀ ਕਰਨੀ ਪੈਣੀ ਹੈ। ਡੈਂਟਿੰਗ ਪੇਂਟਿੰਗ ਵਾਲਾ ਤਾਂ ਇਹ ਕੇਸ ਹੀ ਨਹੀਂ ਹੈਗਾ ਚਾਚਾ ਜੀ। ਚਾਚਾ ਜੀ ਬਖਸ਼ੀ ਸਾਹਿਬ ਮੈਂ ਤੀਏ ਤੋਂ ਤੁਹਾਡਾ ਚਾਚਾ ਕਿੱਥੋਂ ਲੱਗਿਆ? ਪਰ ਅਸੀਂ ਤਾਂ ਸੁਣਿਆ ਸਾਡੀ ਚਾਚੀ ਵੀ ਤੁਹਾਨੂੰ ਚਾਚਾ ਹੀ ਕਹਿੰਦੀ ਹੈ। ਮੈਂ ਚਾਚਾ ਕਹਿਣ ਨੂੰ ਮੈਂ ਉਹਦਾ ਹੱਥੀ ਪਾਲ ਕੇ ਵਿਆਹ ਕੀਤਾ। ਓ ਚਲੋ ਕੀ ਫਰਕ ਪੈਂਦਾ ਜੀ? ਹਾਂ ਚਾਚਾ ਕਹਿਣ ਨਾਲ ਤਾਂ ਫਰਕ ਪੈਂਦਾ, ਫੁੱਫੜ ਕਹਿ ਕੇ ਦੇਖੋ ਸ਼ਾਇਦ ਫਰਕ ਪੈ ਜਾਵੇ। ਫੁੱਫੜ ਕਹਿਣ ਨਾਲ ਕੀ ਫਰਕ ਪੈ ਜੂਗਾ ਜੀ? ਫਰਕ ਦਾ ਪਤਾ ਲੱਗ ਜੂ ਜਦੋਂ ਭੂਆ ਪੱਲਿਓਂ ਪਾਉਣੀ ਪਈ। ਭੂਆ ਯਾਨੀ ਕਿ ਡੈਡੀ ਜੀ ਦੀ ਭੂਆ? ਲੱਗਦਾ ਡੈਡੀ ਜੀ ਦੀ ਬੇਇੱਜ਼ਤੀ ਹੋਈ ਆ। ਚਲੋ ਮੈਨੂੰ ਕੋਈ ਫਰਕ ਨਹੀਂ ਪਿਆ। ਆਹੋ ਤੈਨੂੰ ਕਾਹਨੂੰ ਫਰਕ ਪੈਣਾ, ਜਿਹਨੂੰ ਫਰਕ ਪਿਆ ਉਹਨੂੰ ਪੁੱਛ ਕੇ ਦੇਖ। ਮੈਂ ਪਿੰਡ ਜਾ ਕੇ ਲੋਕਾਂ ਨੂੰ ਕੀ ਮੂੰਹ ਦਿਖਾਊਂਗਾ, ਕੀ ਦੱਸੂਗਾ ਵੀ ਨੀਲੂ ਦਾ ਪ੍ਰਾਹੁਣਾ ਅੱਜ ਕੱਲ੍ਹ ਮਾਂ ਪਿਓ ਨੇ ਘਰੇ ਦਰਵਾਜ਼ੇ ਖੋਲਣ ਤੇ ਰੱਖਿਆ ਹੋਇਆ। ਪੈ ਗਿਆ ਫਰਕ ਬਾਬਾ, ਪੈ ਗਿਆ। ਐ ਫਰਕ ਹੀ ਤੇ ਮੈਂ ਪਾਉਣਾ ਆ, ਕਿਉਂਕਿ ਠੂਹੇ ਦਾ ਡੰਗਿਆ ਤੇ ਚਤਰੇ ਦਾ ਚੰਡਿਆ ਇੱਕ ਬਰਾਬਰ ਆ। ਮੈਨੂੰ ਤੁਹਾਡੀ ਗੱਡੀ ਦਾ ਇੰਜਣ ਖੋਲ ਕੇ ਭਾਵੇਂ ਦੁਬਾਰਾ ਨਾ ਫਿੱਟ ਕਰਨਾ ਪਵੇ, ਫਰਕ ਦੇ ਪੁੱਤਰਾ ਹੁਣ ਮੈਂ ਇੱਥੋਂ ਪਾ ਕੇ ਜਾਊਂ। ਓ ਛੋਟੇ ਨਵਾਬ, ਇੱਕ ਤਾਂ ਤੁਸੀਂ ਪਿੱਛੋਂ ਆਵਾਜ਼ ਜ਼ਰੂਰ ਮਾਰਨੀ ਹੁੰਦੀ ਹੈ, ਬੰਦੇ ਨੇ ਕਿਸੇ ਜ਼ਰੂਰੀ ਕੰਮ ਜਾਣਾ ਹੁੰਦਾ ਹੈ। ਡੈਡੂ ਉਹ ਤੂੰ ਨਿਤ ਕਿਹੜੇ ਜ਼ਰੂਰੀ ਕੰਮ ਜਾਂਦਾ ਹੋਏ? ਅਏ ਬਖਸ਼ੀ ਸਾਹਿਬ ਇੱਕ ਤਾਂ ਅਗਲੇ ਦਾ ਕੰਮ ਕੁੱਤਾ, ਉਤੋਂ ਤੁਸੀਂ ਬਹੁ ਬਹੁ। ਤੈਨੂੰ ਕੋਈ ਸ਼ਰਮ ਹੋਣੀ ਚਾਹੀਦੀ ਆ, ਹੈ ਬਧਾਲਾ ਤੁਹਾਨੂੰ ਤਾਂ ਦੇਖੇ, ਕੋਈ ਕਿਸੇ ਨੂੰ ਨਮਸਤੇ, ਕੋਈ ਸਤਿ ਸ੍ਰੀ ਅਕਾਲ, ਕੋਈ ਪੈਰੀ ਪੈਣਾ ਤੇ ਕਰ ਦਿੰਦੇ ਆ, ਪੈਰੀ ਪੈਣਾ। ਓਏ ਬੰਦਾ ਬਣ, ਪੈਂਦਾ ਗੋਡਿਆਂ ਨੂੰ ਆ ਕਹੀ ਪੈਰਾਂ ਨੂੰ ਜਾਣਾ। ਤੁਸੀਂ ਆਸ਼ੀਰਵਾਦ ਦੇਣਾ ਦਿਓ, ਮੈਂ ਜਾਣ ਵਾਲਾ ਬਣਾ, ਇੱਕ ਤਾਂ ਮੇਰਾ ਕੰਮ ਕੁੱਤਾ, ਉਤੋਂ ਤੁਸੀਂ। ਓਏ ਓਏ ਮੋਟਰਸਾਈਕਲ ਤੇ ਬਹਿ ਕੇ ਮੂੰਹ ਨਾਲ ਪੀ ਵਜਾਉਣ ਵਾਲਿਆ, ਸਾਡਾ ਕੁੱਤਾ ਸਾਨੂੰ ਇਹ ਦਊਂਗਾ? ਨਾਲੇ ਮੇਰਾ ਆਸ਼ੀਰਵਾਦ ਐਡਾ ਕੋਈ ਸਸਤਾ ਨਹੀਂ ਜਿਹੜਾ ਮੈਂ ਕੁੱਤੇ ਬਿੱਲੀਆਂ 'ਚ ਵੜਦਾ ਫਿਰ। ਵਾਇਦਾ ਵੀ ਤੂੰ ਚੱਲਿਆ ਕਿੱਥੇ? ਓਏ ਕਾਕਾ ਜਾਣ ਵਾਲੇ ਨੂੰ ਕਿੱਥੇ ਨਹੀਂ ਪਾਈਦੀ ਹੁੰਦੀ, ਜਾ ਮੇਰਾ ਪੁੱਤ ਜਾ, ਐਸ਼ ਕਰ ਜਿੱਥੇ ਚੱਲਿਆ ਸੀ, ਬੁੱਲੇ ਲੁੱਟ ਜਵਾਨੀਆਂ ਮਾਂ, ਜਾ ਭੱਜ, ਜਾ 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 ਤੇ ਨਾਲੇ ਜਾ ਕੇ ਛਿੱਤਰ ਵੀ ਖਾ। ਇੱਕ ਤਾਂ ਮੇਰੀ ਜ਼ਿੰਦਗੀ ਦੀ ਗੱਡੀ ਦੇ ਕਾਰਬੋਰੇਟਰ 'ਚ ਸਭ ਤੋਂ ਵੱਡਾ ਕਚਰੇ ਦਾ ਪੀਸ ਇਹ ਆ। ਇੱਕ ਗੱਲ ਮੈਨੂੰ ਇਹ ਸਮਝ ਨਹੀਂ ਆਉਂਦੀ, ਰੋਜ਼ ਰੋਜ਼ ਨਵੀਂ ਥਾਂ ਤੋਂ ਛਿੱਤਰ ਖਾ ਕਿਵੇਂ ਲੈਂਦਾ? ਆਹ ਤੇਰੇ ਵਾਂਗੂ ਖਾਵੇ ਤਾਂ ਇੱਕ ਥਾਂ ਤੋਂ ਬੰਦਾ ਟਕਾ ਕੇ ਖਾਵੇ ਸਾਰੀ ਉਮਰ। ਉਹ ਜ਼ਮਾਨੇ ਗਏ ਜਦੋਂ ਬੰਦਾ ਇੱਕ ਥਾਂ ਤੋਂ ਟਿੱਕ ਕੇ ਖਾਂਦਾ ਸੀ, ਹੁਣ ਤੇ ਜ਼ਮਾਨੇ ਬਦਲ ਗਏ ਨੇ। ਕੱਲੀ ਕਰੀ ਜਾ, ਚਾਰ ਚਾਰ ਕੁੜੀਆਂ ਦੇ ਕਾਲਜ, ਬੰਦਾ ਜਾਵੇ ਤੇ ਕਿੱਥੇ ਜਾਵੇ? ਅਗਲੀਆਂ ਮਾਈਂਡ ਕਰਦੀਆਂ ਕਿ ਵਿੱਕੀ ਭਾਜੀ ਅੱਜ ਜੀ ਸਾਡੇ ਵੱਲ ਨਹੀਂ ਆਏ। ਓਏ ਫਟੇ ਮੂੰਹ ਤੇਰੀ ਘਰੇਲੂ ਆਸ਼ਕੀ ਦੇ, ਘਰੇ ਤੇ ਪੜੇ ਨਹੀਂ ਜਾਂਦਾ, ਖੇ ਪਤਾ ਨਹੀਂ ਕਿੱਥੇ ਜਾ ਕੇ ਖਾਂਦਾ। ਓਏ ਬਖਸ਼ੀ ਸਾਹਿਬ ਤੁਸੀਂ ਜ਼ਿੰਦਗੀ 'ਚ ਕਦੇ ਖੇ ਦਾ ਸਵਾਦ ਦੇਖਿਆ ਹੋਵੇ ਤਾਂ ਤੁਹਾਨੂੰ ਪਤਾ ਹੋਵੇ ਖੇ ਕਿੱਦਾਂ ਦੀ ਹੈ। ਅੱਜ ਤੁਹਾਨੂੰ ਖੇ ਦਾ ਟੇਸਟ ਕਰਾਈਏ, ਟਾਕਾ ਕੱਢ ਗੱਡੀ, ਫਿਰ ਅੱਜ ਬਖਸ਼ੀ ਸਾਹਿਬ ਨੂੰ ਦਿਖਾ ਦਈਏ ਕਿ ਠੂਹੇ ਦਾ ਡੰਗਿਆ ਤੇ ਚਤਰੇ ਦਾ ਚੰਡਿਆ ਇੱਕ ਬਰਾਬਰ।
ਪਨੀਰੀ ਕਰਦੀ ਕੀ ਕੀ ਕਾਰੇ ਟੈਲੀਵਿਜ਼ਨ ਨੇ ਪਟਤੀ ਦੁਨੀਆ ਪਰਦੇ ਲਾਤੇ ਸਾਰੇ ਅੱਜ ਕੱਲ ਦੀ ਏ ਨਵੀਂ ਪਨੀਰੀ ਕਰਦੀ ਕੀ ਕੀ ਕਾਰੇ ਟੈਲੀਵਿਜ਼ਨ ਨੇ ਪਟਤੀ ਦੁਨੀਆ ਪਰਦੇ ਲਾਤੇ ਸਾਰੇ ਸੌ ਚੈਨਲ ਨੇ ਹੁਣ ਤਾਂ ਚੱਲਦੇ ਸੌ ਚੈਨਲ ਨੇ ਹੁਣ ਤਾਂ ਚੱਲਦੇ ਪਤਾ ਨੀ ਕੀ ਕੀ ਆਉਂਦਾ ਸੁਣ ਲਓ ਚਾਚੇ ਤੋਂ ਚਾਚਾ ਸੱਚ ਸੁਣਾਉਂਦਾ ਸੁਣ ਲਓ ਸ਼ਰਮ ਦੇ ਪਰਦੇ ਪਾੜੇ ਹੋਰ ਪੜਾਈਆਂ ਪੜਦੇ ਲਾਤੇ ਸੰਗ ਸ਼ਰਮ ਦੇ ਪਰਦੇ ਪਾੜੇ ਹੋਰ ਪੜਾਈਆਂ ਪੜਦੇ ਬਣਠਣ ਮੋੜਾ ਉੱਤੇ ਖੜਦੇ ਬਣਠਣ ਮੋੜਾ ਤੇ ਖੜਦੇ ਰਾਂਝਾ ਹਰ ਕੋਈ ਅਖਵਾਉਂਦਾ ਸੁਣ ਲਓ ਚਾਚੇ ਤੋਂ ਚਾਚਾ ਸੱਚ ਸੁਣਾਉਂਦਾ ਸੁਣ ਲਓ ਜਾਂਦੇ ਮਾਪਿਆਂ ਨੂੰ ਵੀ ਚਾਰ ਗੱਲ ਹੋ ਗਈ ਬੱਸੋ ਬਾਰ ਉਹ ਜਾਂਦੇ ਮਾਪਿਆਂ ਨੂੰ ਵੀ ਚਾਰ ਹੋ ਗਈ ਨਸ਼ਿਆਂ ਦੀ ਭਰਮਾਰ ਹੋ ਗਈ ਨਸ਼ਿਆਂ ਦੀ ਭਰਮਾਰ ਸੁੱਟਾ ਹਰ ਕੋਈ ਚੋਰੀ ਲਾਉਂਦਾ ਸੱਚੀ ਗੱਲ ਚਾਚੇ ਦੀ ਚਾਚਾ ਸੱਚ ਸੁਣਾਉਂਦਾ ਸੁਣ ਲਓ ਨਵੇਂ ਮਾਡਰਨ ਅਖਵਾਉਂਦੇ ਸੀ ਸੇ ਜੋ ਦੀ ਕੈਨ ਵੀ ਕਿਕ ਇਟ ਅਗੇਨ ਆ ਸੇ ਵੇਟ ਅ ਮਿੰਟ ਗਰਲ ਯੂ ਸਟਾਰਟ ਅ ਦਾ ਜੀਨ ਟੌਪ ਇਹ ਪਾਉਂਦੇ ਨਵੇਂ ਮਾਡਰਨ ਅਖਵਾਉਂਦੇ ਵੇਲੇ ਫਿਰਦੇ ਐਵੇਂ ਪਾਉਂਦੇ ਵੇਲੇ ਫਿਰਦੇ ਐਵੇਂ ਪਾਉਂਦੇ ਸੈਲਫੋਨ ਰਹਿੰਦੀ ਕਸਰ ਕਢਾਉਂਦਾ ਸੁਣ ਲਓ ਚਾਚੇ ਤੋਂ ਚਾਚਾ ਸੱਚ ਸੁਣਾਉਂਦਾ ਸੁਣ ਲਓ ਜਵਾਨ ਚਲਾਉਣ ਲੱਗੀ ਸੀ ਮੈਂ ਵੀ ਫਿਰ ਇੱਕ ਹੱਥ ਚੱਕਿਆ ਖੁਰਚਣਾ ਤੇ ਦੂਜੇ ਹੱਥ ਝਾੜੂ ਚਾਰ ਪੰਜ ਧਰੀਆਂ ਬੁਸ ਬੁਸ ਕਰਦੀ ਸੀ ਹੁਣ ਚੱਲ ਦਫਾ ਕਰ ਤੂੰ ਸੁਣਾ ਤੇਰੀ ਨੂੰ ਕਿੱਦਾਂ ਮੈਂ ਤਾਂ ਖਿੱਚ ਕੇ ਰੱਖੀ ਹੈ ਨਾ ਘਰੇ ਨੌਕਰ ਹੈ ਤੇ ਨਾ ਨੌਕਰਾਨੀ ਸਾਰਾ ਘਰ ਦਾ ਕੰਮ ਆਪ ਕਰਦੀ ਹੈ ਤੇ ਹੁਣ ਬੁਲਾ ਲਿਆ ਚਾਚਾ ਬੜਾ ਮਦਦਗਾਰ ਬਣ ਕੇ ਆਇਆ ਨਾ ਹੁਣ ਚਾਚਾ ਬੁਲਾ ਲਿਆ ਆਪਣਾ ਤੇ ਹੋਰ ਪਰ ਹੁਣ ਗਿਆ ਕਿੱਥੇ ਹੈ ਜਾਣਾ ਕਿੱਥੇ ਹੈ ਇੱਥੇ ਹੀ ਧੱਕੇ ਖਾਂਦਾ ਫਿਰਦਾ ਹੋਣਾ ਕੁੜੀ ਦੇ ਸਹੁਰੇ ਆ ਕੇ ਵੀ ਟਿਕਦਾ ਸਾਰੇ ਮੁਹੱਲੇ 'ਚ ਹਲ ਹਲ ਕਰਦਾ ਫਿਰਦਾ ਲੈ ਆ ਗਿਆ ਚਾਚਾ ਭਰਾ ਜੀ ਤੁਸੀਂ ਕਿੱਥੋਂ ਆਏ ਹੋ ਤੁਹਾਡੇ ਮੁਹੱਲੇ ਦੇ ਕੁੱਤਿਆਂ ਦੀ ਰੇਸ 'ਚੋਂ ਫਸਟ ਆਇਆ ਫਸਟ ਆਏ ਹੋ ਸਾਰੇ ਮੁਹੱਲੇ ਦੇ ਕੁੱਤੇ ਇਕੱਠੇ ਹੋ ਗਏ ਮਗਰ ਪੈ ਗਏ ਫਸਟ ਆਉਣਾ ਸੀ ਲੱਤਾਂ ਥੋੜ੍ਹਾ ਬਣਵਾਉਣੀਆਂ ਸੀ
ਲੈ ਤੂੰ ਪੁੱਛਦੀ ਸੀ ਨਾ ਮਿਲ ਲੈ ਇਹ ਹੈ ਨੀਲੂ ਦਾ ਚਾਚਾ ਨਾ ਇਹ ਹੈ ਚਾਚਾ ਕੀ ਗੱਲ ਪਸੰਦ ਨਹੀਂ ਆਇਆ ਨਹੀਂ ਨਹੀਂ ਐਸੀ ਗੱਲ ਨਹੀਂ ਦੇਖ ਲੈ ਜਿੱਥੋਂ ਜਿੱਥੋਂ ਨਹੀਂ ਚੰਗਾ ਲੱਗਿਆ ਉੱਥੋਂ ਉੱਥੋਂ ਛਾਂਕ ਦਿੰਦੇ ਹਾਂ ਪਰ ਮਾਫ਼ ਕਰਨਾ ਇਹ ਚਾਚਾ ਅੱਜ ਤੱਕ ਕਦੇ ਰਿਜੈਕਟ ਤਾਂ ਨਹੀਂ ਹੋਇਆ ਵੈਸੇ ਕੋਈ ਸਿਲੈਕਟ ਹੋਣ ਵਾਲੀ ਗੱਲ ਵੀ ਨਹੀਂ ਦੱਸਦੀ ਇਹਦੇ 'ਚ ਬੀਬਾ ਤੇਰਾ ਕੋਈ ਕਸੂਰ ਨਹੀਂ ਦਰਅਸਲ ਜਦੋਂ ਤੈਨੂੰ ਪਤਾ ਨਹੀਂ ਉਹ ਗੱਲ ਦਾ ਕਿਹੜੀ ਗੱਲ ਦਾ ਆਹੀ ਕਿ ਠੂਹੇ ਦੀ ਡੰਗੀ ਤੇ ਚਤਰੇ ਦੀ ਚੰਡੀ ਇੱਕ ਬਰਾਬਰ ਆ ਨੀਲੂ ਇਹ ਕੁੜਾ ਨੀਲੂ ਕਿੱਥੇ ਆ ਬੜਾ ਅਜੀਬ ਜਿਹਾ ਚਾਚਾ ਧੌਂਕੀ ਜਾਵੇ ਮੈਂ ਨਹੀਂ ਪਰਵਾਹ ਕਰਦੀ ਮੈਂ ਤਾਂ ਇਹਦੇ ਮੂੰਹ ਤੇ ਖਰੀਆਂ ਖਰੀਆਂ ਸੁਣਾਤੀਆਂ ਚੰਗਾ ਕੀਤਾ ਸੱਸ ਮੇਰੀ ਤਾਂ ਬੜੀ ਕਪੱਤੀ ਬਿਨਾਂ ਗੱਲ ਨਾ ਬੋਲੇ ਨੀ ਮੈਂ ਸੱਸ ਕੁੱਟਣੀ ਕੁੱਟਣੀ ਸੰਦੂਕਾਂ ਲੈਣੀ ਮੈਂ ਸੱਸ ਕੁੱਟਣੀ ਕੁੱਟਣੀ ਸੰਦੂਕਾਂ ਲੈਣੀ ਮੈਂ ਸੱਸ ਕੁੱਟਣੀ ਉਹ ਨੀਲੂ ਕਿੱਥੇ ਲੁਕੀ ਬੈਠੀ ਆ ਤੂੰ ਚਾਚਾ ਜੀ ਕਿੱਥੇ ਚਲੇ ਗਏ ਸੀ ਤੁਸੀਂ ਚਾਚੇ ਨੇ ਕਿਹੜੇ ਟੱਠੇ ਖੂਹ 'ਚ ਜਾਣਾ ਚਾਚਾ ਤਾਂ ਇੱਥੇ ਹੀ ਆ ਪਰ ਪਹਿਲਾਂ ਮੈਨੂੰ ਐਂ ਦੱਸ ਤੇਰੀ ਸੱਸ ਕੋਲ ਥੱਲੇ ਕੌਣ ਬੈਠੀ ਆ ਅੰਮਾ ਦੀਆਂ ਮੇਲਣਾ ਜੁਲਾਈਆਂ ਤੇ ਤੇਲਣਾ ਇਹੀ ਤਾਂ ਹੈ ਸਾਰੇ ਪੌੜੇ ਦੀ ਜੜ ਮਿਸਿਸ ਸੱਚ ਦੇਵਾ ਸਾਡੇ ਮੁਹੱਲੇ 'ਚ ਰਹਿੰਦੀ ਹੈ ਤੇ ਮੰਮੀ ਨੂੰ ਆ ਕੇ ਰੋਜ਼ ਪੁੱਠੇ ਸਿੱਧੇ ਪੰਪ ਦਿੰਦੀ ਰਹਿੰਦੀ ਹੈ ਤੇ ਮੰਮੀ ਇਹਦੇ ਮਗਰ ਲੱਗ ਕੇ ਮੈਨੂੰ ਗਾਲਾਂ ਕੱਢਦੇ ਰਹਿੰਦੇ ਆ ਨੀਲੂ ਚਿੰਤਾ ਨਾ ਕਰ ਕਿਉਂਕਿ ਠੂਹੇ ਦੀ ਡੰਗੀ ਤੇ ਚਤਰੇ ਦੀ ਚੰਡੀ ਇੱਕ ਬਰਾਬਰ ਆ ਜਿਹੜਾ ਹੈਂਡ ਪੰਪ ਤੇਰੇ ਚਾਚੇ ਨੇ ਤੇਰੀ ਖਾਤਰ ਤੇਰੇ ਘਰੇ ਲਾ ਕੇ ਜਾਣਾ ਉਹਦੇ ਮੂਹਰੇ ਤਾਂ ਮਿਸਿਸ ਸਚਦੇਵਾ ਦੇ ਪੰਪ ਨੇ ਖੜਨਾ ਤੱਕ ਨਹੀਂ ਕਿਉਂ ਤੁਹਾਡੇ ਪੰਪ 'ਚ ਅਜਿਹੀ ਕਿਹੜੀ ਖਾਸੀਅਤ ਹੈ ਉਹਦੀ ਖਾਸੀਅਤ ਇਹ ਆ ਕਿ ਜਦੋਂ ਉਹਨੂੰ ਗੇੜੋ ਉਹ ਪਾਣੀ ਨਹੀਂ ਕੱਢਦਾ ਫੇਰ ਕੀ ਕੱਢਦਾ ਸਿੱਧੀਆਂ ਮਾਵਾਂ ਭੈਣਾਂ ਦੀਆਂ ਡਾਇਰੈਕਟ ਗਾਲਾਂ ਕੱਢਦਾ ਉਹ ਜਦੋਂ ਤੇਰੀ ਸੱਸ ਤੈਨੂੰ ਚੰਗਾ ਮੰਦਾ ਬੋਲੇ ਤੂੰ ਆਪਣੀ ਜ਼ੁਬਾਨ ਗੰਦੀ ਨਹੀਂ ਕਰਨੀ ਚੁੱਪ ਕਰਕੇ ਨਲਕਾ ਗੇੜਨ ਲੱਗ ਜਾ ਚਾਚਾ ਜੀ ਕਿਤੇ ਸੱਚੀ ਹੁੰਦਾ ਇਹੋ ਜਿਹਾ ਪੰਪ ਕਮਲੀ ਪਰ ਨੀਲੂ ਮੈਨੂੰ ਤੇਰੀ ਸੱਸ ਕੋਈ ਬਹੁਤੀ ਸਿਆਣੀ ਲੱਗਦੀ ਹੈ ਨਹੀਂ ਉਹ ਕਿਉਂ ਉਹਦੇ ਮਗਰ ਲੱਗਦੀ ਆ ਉਹਦਾ ਆਪਣਾ ਦਿਮਾਗ ਨਹੀਂ ਕੰਮ ਕਰਦਾ ਓਹੋ ਚਾਚਾ ਜੀ ਦਿਮਾਗ ਤਾਂ ਕੰਮ ਕਰੇ ਨਾ ਜੀ ਉਹ ਕਰਨ ਦੇਵੇ ਮਿਸਿਸ ਸਚਦੇਵਾ ਨੇ ਮੰਮੀ ਜੀ ਦੇ ਦਿਮਾਗ 'ਚ ਕੁੱਟ ਕੁੱਟ ਕੇ ਭਰਤਾ ਹੈ ਕਿ ਉਹਦਾ ਉਹਦੀ ਨੂੰਹ ਤੇ ਫੁੱਲ ਕੰਟਰੋਲ ਹੈ ਤੇ ਉਹਦੀ ਨੂੰਹ ਅੱਗੋਂ ਮੇਰੀ ਸਹੇਲੀ ਹੈ ਉਹ ਆਪਣੀ ਸੱਸ ਨੂੰ ਘਰੇ ਸਾਹ ਤੱਕ ਨਹੀਂ ਲੈਣ ਦਿੰਦੀ ਤੇ ਇਹ ਇੱਥੇ ਆ ਕੇ ਬੈਠੀ ਰਹਿੰਦੀ ਹੈ ਤੇ ਫੋਕੇ ਫੈਂਟਰ ਛੱਡਦੀ ਰਹਿੰਦੀ ਹੈ ਪਰ ਤੇਰੀ ਸੱਸ ਉਹਦੇ ਘਰੇ ਜਾ ਕੇ ਅਸਲੀਅਤ ਤਾਂ ਜਾਣ ਸਕਦੀ ਹੈ ਕਿ ਨਹੀਂ ਜਾਊ ਤਾਂ ਜੀ ਉਹ ਜਾਣ ਦਊ ਜਦੋਂ ਮੰਮੀ ਜੀ ਜਾਣ ਦੀ ਗੱਲ ਕਰਦੇ ਆ ਉਹ ਜਦੋਂ ਹੀ ਮੰਮੀ ਜੀ ਨੂੰ ਰੋਕ ਲੈਂਦੀ ਹੈ ਠੂਹੇ ਦੀ ਡੰਗੀ ਤੇ ਚਤਰੇ ਦੀ ਚੰਡੀ ਇੱਕ ਬਰਾਬਰ ਆ ਤੇਰੀ ਸੱਸ ਨੂੰ ਤਾਂ ਰੋਕ ਲੂ ਪਰ ਚਾਚੇ ਨੂੰ ਕਿੱਥੋਂ ਰੋਕੂ ਚਾਚਾ ਤਾਂ ਜਾਊ ਜਾਊ ਕੀ ਚਾਚਾ ਤਾਂ ਬਲ ਕੇ ਗਿਆ ਚਾਚਾ ਜੀ ਕਿੱਥੇ ਗਏ ਨੀ ਤੂੰ ਅੱਖ ਰੱਖੀ ਇਸ ਚਾਚੇ ਤੇ ਰਿਪੋਰਟ ਆ ਉਮਰ ਹੈ ਮੇਰੀ ਅੱਖ ਰੱਖਣ ਦੀ ਜਿਉਂਦਾ ਰਹੇ ਵਿੱਕੀ ਦਾ ਪਾਪਾ ਮੈਨੂੰ ਸਮਝ ਨੀ ਆਉਂਦੀ ਕਿ ਜਨਾਨੀਆਂ ਇੱਕ ਗੱਲ ਕਿਉਂ ਭੁੱਲ ਜਾਂਦੀਆਂ ਕਿ ਸਾਧਾਂ ਦੀਆਂ ਸਹੇਲੀਆਂ ਤੇ ਮਲੰਗਾਂ ਦੀਆਂ ਸਹੇਲੀਆਂ ਜ਼ਿੰਦਗੀ 'ਚ ਕਦੇ ਖਾਤਾ ਨਹੀਂ ਖਾਂਦੀਆਂ ਹੈਂ ਤੁਸੀਂ ਤਾਂ ਅੰਦਰ ਗਏ ਸੀ ਹਾਂ ਇੱਕ ਵਾਰੀ ਛੋਟਾ ਹੁੰਦਾ ਗਿਆ ਸੀ ਤੁਹਾਨੂੰ ਕਿਵੇਂ ਪਤਾ ਨਹੀਂ ਭਰਾ ਜੀ ਉਹਦਾ ਕਹਿਣ ਦਾ ਮਤਲਬ ਹੈ ਵੀ ਹੁਣੇ ਤਾਂ ਤੁਸੀਂ ਅੰਦਰ ਗਏ ਸੀ ਤੇ ਹੁਣ ਬਾਹਰੋਂ ਆ ਰਹੇ ਹੋ ਇਹ ਕੜਮਣੀ ਸਾਹਿਬ ਇਹ ਦੁਨੀਆ ਗੋਲ ਹੈ ਦੇਖੋ ਮੈਂ ਇਧਰੋਂ ਅੰਦਰ ਗਿਆ ਅੰਦਰੋਂ ਬਾਹਰ ਗਿਆ ਤੇ ਬਾਹਰੋਂ ਫੇਰ ਅੰਦਰ ਆ ਗਿਆ ਪਰ ਤੁਸੀਂ ਦੋਨੋਂ ਇੱਥੇ ਦੀਆਂ ਇੱਥੇ ਬੈਠੀਆਂ ਇਹ ਮੇਰੀ ਸਹੇਲੀ ਹੈ ਮੈਨੂੰ ਮਿਲਣ ਆਈ ਹੈ ਤੁਹਾਨੂੰ ਕੀ ਇਤਰਾਜ਼ ਹੈ ਇਤਰਾਜ਼ ਤਾਂ ਇਹੀ ਆ ਕਿ ਸਾਡੇ ਕੋਲ ਨਹੀਂ ਨਾ ਬੈਠੀ ਕੀ ਕਿਹਾ ਚਲੋ ਸਾਨੂੰ ਇਤਰਾਜ਼ ਨਾ ਸਹੀ ਪਰ ਕਿਸੇ ਹੋਰ ਨੂੰ ਤਾਂ ਇਤਰਾਜ਼ ਹੋ ਸਕਦਾ ਕੀ ਕੰਮ ਫੜਿਆ ਜਨਾਬ ਨੇ ਲੋਕਾਂ ਨੂੰ ਪੁੱਠੀ ਪੱਟੀ ਪੜਾਉਣੀ ਆ ਸੱਸਾਂ ਪੜਕਾਉਣੀ ਆ ਨੋਹਾ ਤੜਫਾਉਣੀ ਆ ਤੇ ਆਪਣੇ ਵਾਲੀ ਨੋਹ ਨੂੰ ਘਰੇ ਪੜੋਲੇ 'ਚ ਲਿਪ ਕੇ ਆਉਣੀ ਆ ਨਾ ਹੋਰ ਮੈਂ ਆਪਣੀ ਨੋਹ ਨੂੰ ਕੁੱਛੜ ਚੁੱਕੀ ਫਿਰਾਂ ਘਰੇ ਕੰਮ ਕਿਹਨੇ ਕਰਨਾ ਇਹਦਾ ਮਤਲਬ ਤੁਹਾਡਾ ਤੁਹਾਡੀ ਨੋਹ ਤੇ ਖਾਸਾ ਰੋਹਬ ਹੈ ਆਹੋ ਉਹ ਤਾਂ ਹੈਗਾ ਹੀ ਹੈ ਫਿਰ ਤਾਂ ਤੁਹਾਤੋਂ ਡਰਦੀ ਵੀ ਵਾਵਾ ਹੋਣੀ ਆ ਡਰਦੀ ਮੈਂ ਤਾਂ ਪੀ ਜਾਂ ਸੀਰਮੇ ਅਜੇ ਸਵੇਰੇ ਕੁੱਤੇ ਖਾਣੀ ਕਰਕੇ ਆਈ ਆ ਤੇ ਜਾਂਦੀ ਨੇ ਫੇਰ ਦੇ ਦੇਣਾ ਦੱਖੂ ਦਾਣਾ ਕਿੱਥੇ ਘਰੇ ਜਾ ਕੇ ਦੱਖੂ ਦਾਣਾ ਖਵਾਉਂਦੇ ਫਿਰੋਗੇ ਸਵਾਦ ਤਾਂ ਜੇ ਅੱਜ ਸਾਡੀਆਂ ਅੱਖਾਂ ਦੇ ਸਾਹਮਣੇ ਇੱਥੇ ਦੱਖੂ ਦਾਣਾ ਖਵਾਓ ਪੁੱਤਰ ਕਮਲੇਸ਼ ਬੇਟੇ ਤੁਹਾਡੇ ਸਾਸੂ ਮਾਂ ਜੀ ਤੁਹਾਨੂੰ ਕੁਛ ਖਿਲਾਉਣ ਪਿਲਾਉਣ ਦੀ ਗੱਲ ਕਰ ਰਹੇ ਸੀ ਹਾਂਜੀ ਸਾਸੂ ਮਾਂ ਕੀ ਕਹਿ ਰਹੇ ਸੀ ਬੜਾ ਦਿਲ ਕਰਦਾ ਮੇਰਾ ਖੂਨ ਪੀਣ ਨੂੰ ਨਾ ਦੱਖੂ ਦਾਣਾ ਖਵਾਉਣਾ ਮੈਨੂੰ ਹੋਰ ਭਲਾ ਕੀ ਖਵਾਉਣਾ ਕੁਛ ਵੀ ਨਹੀਂ ਕਿਉਂ ਹੁਣ ਸੈਲਫ ਨਹੀਂ ਚੱਕਦੀ ਲਾਈ ਆ
ਹੁਣ ਤੁਸੀਂ ਦੱਸੋਗੇ ਕਿ ਮੈਂ ਦੱਸਾਂ ਸਾਰਿਆਂ ਨੂੰ ਅਸਲੀਅਤ? ਕੌਣ ਕਿਹਦੀ ਗੁੱਤ ਪੁੱਟਦਾ ਰੋਜ਼? ਕੌਣ ਆਪਣੀ ਜਾਨ ਬਚਾਉਂਦਾ ਫਿਰਦਾ ਕਿਹਦੇ ਕੋਲੋਂ? ਕਿਹਦਾ ਖੂਨ ਸੁੱਕਦਾ ਕਿਹਨੂੰ ਵੇਖ ਕੇ? ਮੇਰਾ ਹਾਏ ਹਾਏ ਨੀ ਸੱਜਦੇ ਵੀ ਏ ਨੀ ਕੁਪੱਤੀ ਏ ਨੀ ਮੋਮੋ ਠਗਣੀ ਏ ਹੁਣ ਤੱਕ ਤੂੰ ਝੂਠੀ ਬੋਲਦੀ ਰਹੀ ਨੀ ਤੇਰਾ ਕੱਖ ਨਾ ਰਹੇ ਕਿੱਥੇ ਚਲੀ ਗਈ ਜਾਊ ਕਿੱਥੇ ਮੈਨੂੰ ਪਤਾ ਕਿਹੜੀ ਖੁੱਡ ਚ ਵੜੀ ਹੋਊ ਜਾਨੀ ਆ ਮਗਰੇ ਤੋਬਾ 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 ਹੇ ਰੱਬ ਸੱਚਿਆ ਇੰਨਾ ਝੂਠ ਇੰਨਾ ਪ੍ਰੇਮ ਤਾਂ ਉਹਦਾ ਦੁਨੀਆ ਗਰਕਣ ਬਣਾ ਤੇ ਮੈਂ ਕੋਈ ਝੂਠ ਬੋਲਿਆ ਕਿ ਠੂਹੇ ਦੀ ਡੰਗੀ ਤੇ ਚਤਰੇ ਦੀ ਚੰਡੀ ਇੱਕ ਬਰਾਬਰ ਵੇਖ ਲਿਆ ਕਿਵੇਂ ਆ ਕੇ ਲੋਕਾਂ ਦੇ ਘਰ ਪੱਟਦੀ ਸੀ ਚਾਚਾ ਜੀ ਤੁਹਾਡੇ ਸਮਝਾਏ ਦਾ ਕੀ ਫਾਇਦਾ ਪੱਥਰ ਤੇ ਬੂੰਦ ਪਈ ਨਾ ਪਈ ਨਾਲੇ ਤੁਹਾਡੇ ਸਮਝਾਏ ਦਾ ਅਸਰ ਤੇ ਤਾਂ ਹੀ ਹੋਊਗਾ ਜੇ ਕਿਤੇ ਇਹਨਾਂ ਦੀਆਂ ਅੱਖਾਂ ਤੋਂ ਪੱਟੀ ਲਊ ਤੂੰ ਮੇਰੀ ਪੱਟੀ ਨੂੰ ਛੱਡ ਪਹਿਲਾਂ ਆਪਣੀ ਅੱਖਾਂ ਦਾ ਇਲਾਜ ਕਰ ਚਲੋ ਸੱਸ ਤਾਂ ਕਮੀਨੀ ਹੈ ਨੂੰ ਕਿਹੜੇ ਘੱਟ ਹੈ ਘੱਟ ਹੋਵੇ ਵੀ ਕਿਉਂ ਤੇਰੀ ਜੋ ਸਹੇਲੀ ਹੈ ਤੇਰੇ ਵਾਂਗੂ ਗਿੱਠ ਦੀ ਜਵਾਨ ਹੈ ਉਹਦੀ ਓਏ ਬਾਬਾ ਉਹਨਾਂ ਨੇ ਤਾਂ ਘਰੇ ਜਾ ਕੇ ਛਿੱਤਰੋ ਛਿੱਤਰੀ ਹੋਣਾ ਹੀ ਆ ਤੁਸੀਂ ਇੱਥੋਂ ਹੀ ਆਪਣੇ ਆਪਣੇ ਹੱਥਾਂ ਹੀ ਜੁੱਤੀਆਂ ਚੱਕਣ ਦੀ ਤਿਆਰੀ ਕਰੀ ਜਾਂਦੀ ਹੋ ਬਹੁਤ ਦੀਆਂ ਸਲਾਹ ਦੇਣ ਦੀ ਲੋੜ ਨਹੀਂ ਸਾਡੀ ਆਪਣੀ ਜੁੱਤੀ ਆ ਤੇ ਮੈਂ ਕਦੋਂ ਕਹਿੰਦਾ ਗੁਰਦੁਆਰੇ ਨੂੰ ਚੁੱਕੀ ਆ ਤੂੰ ਕੋ ਮੈਂ ਖਾਮ ਖਾ ਸਾਡੀ ਮਰਜ਼ੀ ਸਾਡੀ ਜੁੱਤੀ ਅਸੀਂ ਭਾਵੇਂ ਪੈਰਾਂ 'ਚ ਪਾਈਏ ਭਾਵੇਂ ਹੱਥਾਂ 'ਚ ਪਾਈਏ ਸਿਰ ਤੇ ਨਾ ਰੱਖ ਲਈ ਬਾਕੀ ਤਾਂ ਠੀਕ ਹੈ ਹੁਣ ਤੂੰ ਕੀ ਜੁੱਤੀ ਦਾ ਕਰਨ ਲੱਗੀ ਆ ਤੁਹਾਨੂੰ ਵਿਖਾਣ ਲੱਗੀ ਆ ਅੱਛਾ ਵੀ ਦਾਤਾ ਆ ਵੀ ਦਿਨ ਦੇਖਣੇ ਸੀ ਓਏ ਹੋਏ ਤੁਹਾਨੂੰ ਆਪਣੀ ਜੁੱਤੀ ਦਾ ਹਾਲ ਵਿਖਾਣ ਲੱਗੀ ਸੀ 3 ਮਹੀਨੇ ਹੋ ਗਏ ਮੇਰੀ ਜੁੱਤੀ ਟੁੱਟੀ ਨੂੰ ਕਿੰਨੀ ਵਾਰੀ ਕਹਿ ਲਿਆ ਤੁਹਾਡੇ ਜਵਾਈ ਨੂੰ ਪਰ ਉੱਤੇ ਕੋਈ ਅਸਰ ਨਹੀਂ ਉਹਨੇ ਨਹੀਂ ਲੈ ਕੇ ਦਿੱਤੀ ਮੈਨੂੰ ਨਵੀਂ ਜੁੱਤੀ ਉਹਦੇ 'ਚ ਹਿੰਮਤ ਹੀ ਨਹੀਂ ਇੰਨਾ ਡਰਦਾ ਆਪਣੀ ਮਾਂ ਤੋਂ ਬਸ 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 ਬੀਬਾ ਮੈਨੂੰ ਤਾਂ ਸਾਰਾ ਕੇਸ ਹੁਣ ਸਮਝ ਆਇਆ ਓਏ ਤੇਰੀ ਗੱਡੀ ਦਾ ਤਾਂ ਸਟੀਅਰਿੰਗ ਹੀ ਖਰਾਬ ਆ ਜਿਹੜਾ ਮਾਂ ਵੱਲ ਨੂੰ ਵੱਧ ਮੁੜਦਾ ਤੇਰੇ ਵੱਲ ਨੂੰ ਘੱਟ ਮੁੜਦਾ ਜਦੋਂ ਬੀਬਾ ਤੇਰਾ ਆਪਣਾ ਪੈਸਾ ਖੋਟਾ ਫਿਰ ਬਣਿਆਣੀ ਨੂੰ ਕਾਹਦਾ ਦੋਸ਼ ਬਸ ਸਮਝ ਗਿਆ ਅਸਲ ਵਿੱਚ ਕਸੂਰ ਉਹਦਾ ਨਹੀਂ ਤੁਸੀਂ ਰਲ ਮਿਲ ਕੇ ਸਾਰਿਆਂ ਨੇ ਨਾ ਪਰਾਹੁਣੇ ਨੂੰ ਝੁੱਡੂ ਬਣਾਇਆ ਹੋਇਆ ਕਿਉਂ ਝੁੱਡੂ ਨਹੀਂ ਤਾਂ ਹੋਰ ਕੀ ਆ ਜਿਹੜਾ ਜਰਾ ਦਰਵਾਜ਼ੇ ਖੜਨ ਤੇ ਲਾਇਆ ਹੋਇਆ ਉਹ ਵੀ ਕਾਕਾ ਆ ਕੀ ਚੱਕੀ ਉਹਨਾਂ ਚਾਚਾ ਮੈਂ ਜੁੱਤੀਆਂ ਲੈ ਕੇ ਆਇਆ ਸੀ ਬੇਟੇ ਘਰ 'ਚ ਪਹਿਲਾਂ ਹੀ ਮਾਹੌਲ ਹਰ ਵੇਲੇ ਜੁੱਤੀਓ ਜੁੱਤੀ ਹੋਇਆ ਰਹਿੰਦਾ ਉਲਟਾ ਤੂੰ ਹੋਰ ਚੱਕ ਲਿਆ ਉਹ ਕੱਲ੍ਹ ਨੀਲੂ ਦੀ ਜੁੱਤੀ ਟੁੱਟ ਗਈ ਨਾ ਇਸ ਕਰਕੇ ਮੈਂ ਨਵੀਆਂ ਲੈ ਕੇ ਆਇਆ ਸੀ ਜੁੱਤੀ ਇੱਕ ਟੁੱਟੀਆਂ ਚੱਕੀ 7 ਲਿਆ ਮੈਨੂੰ ਲੱਗਦਾ ਜੀ ਸ਼ੰਗਰਾਂਦ ਆ ਕਿਉਂ ਕਿਉਂਕਿ ਇਹਦੀਆਂ ਜੁੱਤੀਆਂ ਤਾਂ ਫਿਰ ਗੁਰਦੁਆਰੇ ਚੁੱਕੀਆਂ ਹੀ ਜਾ ਸਕਦੀਆਂ ਖਰੀਦੀਆਂ ਤਾਂ ਨਹੀਂ ਜਾ ਸਕਦੀਆਂ ਐਕਚੁਅਲੀ ਕੱਲ੍ਹ ਨੀਲੂ ਦਾ ਜਨਮ ਦਿਨ ਹੈ ਨਾ ਜੀ ਇਸ ਕਰਕੇ ਉਹਨੂੰ ਮੈਂ ਸਰਪ੍ਰਾਈਜ਼ ਦੇਣਾ ਚਾਹੁੰਦਾ ਸੀ ਪਹਿਲੀ ਵਾਰੀ ਦੇਖਿਆ ਜੁੱਤੀਆਂ ਦਾ ਸਰਪ੍ਰਾਈਜ਼ ਉਹ ਵੀ ਜਨਮ ਦਿਨ ਤੇ ਬਈ ਕੋਈ ਸਾਨੂੰ ਵੀ ਦੱਸੂਗਾ ਕਿਹਦਾ ਜਨਮ ਦਿਨ ਮਨਾਇਆ ਜਾ ਰਿਹਾ ਓਏ ਬਖਸ਼ੀ ਜੀ ਤੁਹਾਡੀ ਨੌ ਰਾਣੀ ਦਾ ਜਨਮ ਦਿਨ ਆ ਅੱਛਾ ਨੀਲੂ ਦਾ ਜਨਮ ਦਿਨ ਆਹੋ ਤੇ ਤੁਹਾਡਾ ਫਰਜ਼ੰਦ ਉਹਦੇ ਲਈ 7-7 ਜੁੱਤੀਆਂ ਖਰੀਦ ਕੇ ਲੈ ਕੇ ਆਇਆ ਸਰ ਫਿੱਟੇ ਮੂੰਹ ਤੇਰੇ ਹੈ ਤੈਨੂੰ ਜੁੱਤੀਆਂ ਹੀ ਲੱਭੀਆਂ ਜਨਮ ਦਿਨ ਤੇ ਗਿਫਟ ਦੇਣ ਲਈ ਨਾ ਡੈਡੀ ਜੀ ਤੁਹਾਨੂੰ ਕੀ ਪਤਾ ਤੁਸੀਂ ਮੰਮੀ ਜੀ ਲਈ ਕਦੇ ਖਰੀਦੀਆਂ ਹੋਣ ਤਾਂ ਤੁਹਾਨੂੰ ਪਤਾ ਹੋਵੇ ਨਾ ਤੇ ਖਰੀਦੀਆਂ ਕਿਉਂ ਨਹੀਂ ਇੱਕ ਵਾਰੀ ਇਹ ਵੀ ਤੇਰੀ ਮੰਮੀ ਲਈ ਬਾਜ਼ਾਰੋਂ ਜੁੱਤੀਆਂ ਲੈਣ ਗਏ ਸੀ ਫੇਰ ਇਹਨਾਂ ਨੂੰ ਵੇਖ ਕੇ ਜੁੱਤੀਆਂ ਆਪਸ ਵਿੱਚ ਗੱਲਾਂ ਕਰਨ ਲੱਗ ਪਈਆਂ ਭੈਣਿਆ ਚਵਲ ਜਿਹਾ ਬੰਦਾ ਕਿਤੇ ਸਾਨੂੰ ਹੀ ਨਾ ਇਹਦੇ ਨਾਲ ਤੋੜ ਦੇਣ ਬੜਾ ਮਜ਼ਾਕੀਆ ਸੁਭਾਅ ਤੁਹਾਡਾ ਚਾਚਾ ਜੀ ਫੇਰ ਚਾਚਾ ਜੀ ਓਏ ਭੁੱਲ ਗਏ ਕਿ ਠੂਹੇ ਦਾ ਡੰਗਿਆ ਤੇ ਚਤਰੇ ਦਾ ਚੰਡਿਆ ਇੱਕ ਬਰਾਬਰ ਆ ਯਾਦ ਆ ਯਾਦ ਆ ਇਹ ਮੈਂ ਕਿੱਦਾਂ ਭੁੱਲ ਸਕਦਾ ਪਰ ਮੈਨੂੰ ਸਮਝ ਨਹੀਂ ਆਈ ਨਾ ਇਹ ਕਿੱਦਾਂ ਭੁੱਲ ਗਿਆ ਕਿ ਕੱਲ੍ਹ ਨੀਲੂ ਦਾ ਜਨਮ ਦਿਨ ਪਰ ਵੇਖਿਓ ਆਪਾਂ ਨੀਲੂ ਦਾ ਜਨਮ ਦਿਨ ਐਸਾ ਬਣਾਵਾਂਗੇ ਕਿ ਅੱਜ ਤੱਕ ਕਿਸੇ ਨੇ ਇਹੋ ਜਿਹਾ ਜਨਮ ਦਿਨ ਬਣਾਇਆ ਹੀ ਨਹੀਂ ਹੋਊਗਾ ਬਈ ਵਾਹ ਮੇਰੇ ਘਰ ਵਿੱਚ ਮੇਰੀ ਆਗਿਆ ਤੋਂ ਬਿਨਾਂ ਕੌਣ ਜੰਮਣ ਦੀ ਕੋਸ਼ਿਸ਼ ਕਰ ਰਿਹਾ ਭੈਣ ਜੀ ਤੁਸੀਂ ਤਾਂ ਜਿਹੜੇ ਦੁੱਧ ਨੂੰ ਜਾਗ ਲਾ ਦਿਓ ਉਹਦਾ ਦਹੀਂ ਨਹੀਂ ਜੰਮਦਾ ਨੀਲੂ ਦੀ ਕੀ ਮਜਾਲਾ ਤੁਹਾਨੂੰ ਬਿਨਾਂ ਪੁੱਛੇ ਜੰਮ ਪਵੇ ਪਾਲੇ ਸਿਆਪਾ ਦੱਸ ਕੇ ਅੱਛਾ ਜਨਾਬ ਉਸਦੇ ਜਨਮ ਦਿਨ ਦੀ ਤਿਆਰੀ ਕਰ ਰਹੇ ਨੇ ਤੇ ਮੇਰਾ ਕਦੇ ਮਰਨ ਦਿਨ ਵੀ ਨਹੀਂ ਮਨਾਇਆ ਉਹ ਆਪਾਂ ਤਾਂ ਪਿਛਲੇ 30 ਸਾਲਾਂ ਤੋਂ ਤਿਆਰ ਬੈਠੇ ਆ ਪਰ ਪਤਾ ਨਹੀਂ ਰੱਬ ਕਿਹੜੇ ਰੰਗਾਂ ਚ ਰਾਜ ਕੰਨ ਖੋਲ ਕੇ ਸੁਣ ਲਓ ਖਬਰਦਾਰ ਜੇ ਨੀਲੂ ਦਾ ਜਨਮ ਦਿਨ ਮਨਾਇਆ ਇਸ ਘਰ ਵਿੱਚ ਸਭ ਤੋਂ ਪਹਿਲਾਂ ਮੇਰਾ ਜਨਮ ਦਿਨ ਮਨਾਇਆ ਜਾਏਗਾ ਫਿਰ ਕਿਸੇ ਹੋਰ ਦਾ ਪਰ ਸਰੋਜ ਜੀ ਇਹ ਤਾਂ ਤਾਂ ਹੀ ਮਨਾਇਆ ਜਾਊਗਾ ਨਾ ਜੇ ਸਾਨੂੰ ਪਤਾ ਹੋਊਗਾ ਕਿ ਮਹਾਨ ਹਸਤੀ ਦੇ ਧਰਤੀ ਤੇ ਚਰਨ ਕਦੋਂ ਪਾਏ ਕਿਉਂ ਪਤਾ ਕਿਉਂ ਨਹੀਂ ਦੱਸਦੇ ਤਾਂ ਹੁੰਦੇ ਆ ਵੀ ਦੁਸ਼ਹਿਰੇ ਵਾਲੇ ਦਿਨ ਜੰਮੀ ਸੀ ਆਹੋ ਜੀ ਇਦਾਂ ਦੀ ਰਾਵਣ ਬੁੱਧੀ ਦੁਸ਼ਹਿਰੇ ਵਾਲੇ ਦਿਨ ਹੀ ਪ੍ਰਗਟ ਹੋ ਸਕਦੀ ਆ ਦੁਸ਼ਹਿਰੇ ਦਾ ਕੀ ਆ ਕਦੇ ਸਤੰਬਰ ਚ ਆ ਜਾਂਦਾ ਕਦੇ ਅਕਤੂਬਰ ਚ ਆ ਜਾਂਦਾ ਇਹਦਾ ਕੋਈ ਪੱਕਾ ਪਤਾ ਥੋੜਾ ਤੁਸੀਂ ਮੈਨੂੰ ਐਗਜ਼ੈਕਟ ਦੱਸੋ ਟਾਈਮ ਕਿ ਕਦੋਂ ਜੰਮੇ ਸੀ ਬੇਬੇ ਜੀ ਕਹਿੰਦੇ ਹੁੰਦੇ ਸੀ ਉਦੋਂ ਝਾਕੀਆਂ ਨਿਕਲਦੀਆਂ ਇਹਦੇ ਜੱਸਣ ਵਾਲੀ ਕਿਹੜੀ ਗੱਲ ਆ ਵਾਕਈ ਰੋਣ ਵਾਲੀ ਗੱਲ ਆ ਬਈ ਚਤਰ ਸਿੰਘ ਜੀ ਹਾਸੇ ਤਾਂ ਹੁਣ ਪੈਣਗੇ ਨੀਲੂ ਦੇ ਜਨਮ ਦਿਨ ਤੇ
ਕੋਲ ਹੈ ਦੇਸੀ ਨੁਸਖਾ ਨੀਲੂ ਤੋਂ ਅਜ਼ਮਾ ਲਈ ਬਈ ਪੰਜ ਚਾਰ ਨੇ ਮੰਤਰ ਐਸੇ ਪੰਜ ਚਾਰ ਨੇ ਮੰਤਰ ਐਸੇ ਪਹਿਲਾਂ ਉਹ ਧਿਆ ਲਈ ਦੇਸੀ ਕੁੜੀ ਬਰੀਕ ਕੁੱਟ ਕੇ ਪਾਣੀ ਦੇ ਵਿੱਚ ਪਾ ਲਈ ਚਾਹੇ ਫਿਰ ਸੱਸ ਕੁੱਟ ਲਈ ਨਾਲੇ ਸਾਰੇ ਲਾਂਬੇ ਲਾ ਲਈ ਚਾਹੇ ਫਿਰ ਸੱਸ ਕੁੱਟ ਲਈ ਸਾਰੇ ਲਾਂਬੇ ਲਾ ਲਈ ਚਾਹੇ ਫਿਰ ਸੱਸ ਕੁੱਟ ਲਈ ਹੈ ਮੇਰੀ ਪਲਨਾ ਸਹਾਂ ਜੁਦਾਈ ਬਈ ਹਰ ਘਰ ਦੇ ਵਿੱਚ ਇਹੋ ਮਸਲਾ ਮੇਰੇ ਬੇਲੀਓ ਹਰ ਘਰ ਦੇ ਵਿੱਚ ਇਹੋ ਮਸਲਾ ਨਿੱਤ ਹੈ ਹੁੰਦੀ ਲੜਾਈ ਕੌਣ ਹੈ ਤਗੜਾ ਕੌਣ ਹੈ ਮਾੜਾ ਕਦੇ ਨਾ ਟੈਨਸ਼ਨ ਪਾਈ ਜਨਮ ਦਿਨ ਨੀਲੂ ਦਾ ਮੇਰੇ ਵੱਲੋਂ ਵਧਾਈ ਜਨਮ ਦਿਨ ਨੀਲੂ ਦਾ ਮੇਰੇ ਵੱਲੋਂ ਵਧਾਈ ਜਨਮ ਦਿਨ ਨੀਲੂ ਦਾ ਜਨਮ ਦਿਨ ਨੀਲੂ ਦਾ ਮੇਰੇ ਵੱਲੋਂ ਵਧਾਈ ਜਨਮ ਦਿਨ ਨੀਲੂ ਦਾ ਮੇਰੇ ਵੱਲੋਂ ਵਧਾਈ ਜਨਮ ਦਿਨ ਨੀਲੂ ਦਾ ਓਏ ਕਾਕਾ ਤੇਰੀ ਡਿਊਟੀ ਦਾ ਗੇਟ ਖੋਲਣ ਤੇ ਹੁੰਦੀ ਆ ਤੂੰ ਉਪਰੋਂ ਕਿਤੋਂ ਤੁਰ ਆ ਰਿਹਾ ਚਤਰ ਸਿੰਘ ਜੀ ਛੱਡੋ ਤੁਸੀਂ ਧੀਰੇ ਨੂੰ ਪਰ ਫੰਕਸ਼ਨ ਦਾ ਮਜ਼ਾ ਆ ਗਿਆ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ ਬੋਲੀਆਂ ਬਖਸ਼ੀ ਜੀ ਕਾਹਦੀਆਂ ਬੋਲੀਆਂ ਐਵੇਂ ਲੋਕਾਂ ਸਾਹਮਣੇ ਘਰ ਦੀਆਂ ਗੱਲਾਂ ਹੀ ਫੋਲੀਆਂ ਜਿਹਨੂੰ ਨਹੀਂ ਵੀ ਪਤਾ ਸੀ ਉਹਨੂੰ ਵੀ ਦਿਖਾਤਾ ਤੁਹਾਡੇ ਘਰ 'ਚ ਕਿੰਨਾ ਕੁ ਤਫਾਕ ਆ ਮੈਨੂੰ ਕੋਈ ਸ਼ੌਕ ਨਹੀਂ ਸੀ ਉਹਦੇ ਨਾਲ ਮੇੜੇ ਮੇੜੀ ਹੋਣ ਦਾ ਸ਼ੁਰੂਆਤ ਥੋੜੀ ਲਾੜੀ ਨੇ ਕੀਤੀ ਸੀ ਜਿਹੜੀ ਮੈਨੂੰ ਦੇਸੀ ਬਿੱਲੀ ਦੱਸਦੀ ਸੀ ਲੋ ਕਰ ਲੋ ਗੱਲ ਉਹ ਮੋਟੇ ਦਿਮਾਗ ਦੇ ਮਾਲਕੋ ਮੈਂ ਦੇਸੀ ਬਿੱਲੀ ਤੁਹਾਨੂੰ ਨਹੀਂ ਬਲਕਿ ਆਪਣੇ ਆਪ ਨੂੰ ਕਿਹਾ ਸੀ ਹਾਏ ਮੇਰੇ ਰੱਬਾ ਮੈਂ ਤੰਗ ਆ ਗਿਆ ਇਹਨਾਂ ਦੀ ਰੋਜ਼ ਦੀ ਮਿਆਉਂ ਮਿਆਉਂ ਤੋਂ ਚਾਚਾ ਜੀ ਤੁਸੀਂ ਹੀ ਅੱਜ ਇਹਨਾਂ ਬਿੱਲੀਆਂ ਦਾ ਫੈਸਲਾ ਕਰਾਓ ਕਿ ਚਾਹੁੰਦੀਆਂ ਕੀ ਚੁੱਪ ਕਰਕੇ ਬਹਿ ਜਾਵੇ ਬਲੂੜਿਆ ਜਿਹਾ ਕਿੱਥੋਂ ਭਾਰੇ ਬਿੱਲੀਆਂ ਦੇ ਫੈਸਲੇ ਕਰਾਉਣਾ ਹੈ ਬਾਂਦਰ ਸੁਣੋ ਜ਼ਰਾ ਤਹਿਜ਼ੀਬ ਨਾਲ ਗੱਲ ਕਰੋ ਅੱਜ ਪਤਾ ਚੱਲਿਆ ਕਿ ਧੀਆਂ ਜੰਮਦੀਆਂ ਨੇ ਤਾਂ ਰੁੱਖ ਕਿਉਂ ਡੋਲਦੇ ਨੇ ਸਿਰਾਂ ਤੋਂ ਪੱਗਾਂ ਲੈ ਕੇ ਪੈਰਾਂ 'ਚ ਕਿਉਂ ਚਲੀਆਂ ਜਾਂਦੀਆਂ ਨੇ ਮਾਪਿਆਂ ਦੇ ਹਾਸੇ ਕਿਉਂ ਮੁੱਕ ਜਾਂਦੇ ਨੇ ਇਹ ਮੇਰਿਆ ਰੱਬਾ ਜੇ ਧੀਆਂ ਦੇਣੀਆਂ ਨੇ ਤਾਂ ਨਾਲ ਚੰਗੇ ਲੇਖ ਵੀ ਦੇ ਨਹੀਂ ਤਾਂ ਮੌਤ ਦੇ ਦੇ ਬਖਸ਼ੀ ਜੀ ਜੇ ਅੱਜ ਮੈਨੂੰ ਨੀਲੂ ਦਾ ਘਰ ਵਸਾਉਣ ਵਿੱਚ ਬਾਂਦਰ ਵੀ ਕਹਾਉਣਾ ਪੈ ਜਾਵੇ ਤਾਂ ਮੈਨੂੰ ਇਹਦੇ ਵਿੱਚ ਕੋਈ ਹਿਚਕਚਾਹਟ ਨਹੀਂ ਪਰ ਕੁੜਮਨੀ ਸਾਹਿਬਾ ਇਹ ਉਹ ਬਾਂਦਰ ਨਹੀਂ ਜੋ ਬਚਪਨ 'ਚ ਸੁਣਦੇ ਸੀ ਕਿ ਦੋ ਬਿੱਲੀਆਂ ਦੇ ਫੈਸਲੇ ਕਰਾਉਣ ਗਿਆ ਉਹਨਾਂ ਦੀ ਰੋਟੀ ਛੱਕ ਗਿਆ ਬਲਕਿ ਇਹ ਉਹ ਬਾਂਦਰ ਆ ਜੋ ਕੁੜੀ ਦੇ ਘਰ ਦਾ ਪਾਣੀ ਤੱਕ ਨਹੀਂ ਪੀਂਦਾ ਆ ਜੂਸ ਪੀ ਲੈਂਦਾ ਨੀਲੂ ਪਹਿਲਾਂ ਜੂਸ ਹੈ ਦੋਵੇਂ ਦਾ ਡੰਗਿਆ ਤੇ ਚਤਰੇ ਦਾ ਚੰਡਿਆ ਇੱਕ ਬਰਾਬਰ ਹੈ ਨਾ ਇਹ ਪਹਾੜਾ ਹੋਰ ਕਿੰਨੀ ਵਾਰੀ ਸੁਣਾਉਣਾ ਜਿੰਨੀ ਕੁ ਦੇਰ ਭੈਣ ਜੀ ਤੁਹਾਨੂੰ ਸਮਝ ਨਹੀਂ ਆਉਂਦੀ ਚਾਚਾ ਜੀ ਜੂਸ ਜੂਸ ਨੂੰ ਮਾਰੋ ਗੋਲੀ ਆਪਾਂ ਚੱਲ ਕੇ ਗਲਾਸੀ ਖੜਕਾਉਂਦੇ ਆ ਨੀਲੂ ਤੂੰ ਸਲਾਦ ਕੱਟ ਕੇ ਲਿਆ ਅਸੀਂ ਤੇਰੇ ਕਮਰੇ 'ਚ ਮਹਿਫਲ ਲਾਉਂਦੇ ਆ ਬਖਸ਼ੀ ਜੀ ਜਿੱਧਰ ਨੂੰ ਵੀ ਨਜ਼ਰ ਘੁਮਾਈਏ ਹਰ ਥਾਂ ਇਹੋ ਯੱਬ ਕਿਤੇ ਹੈ ਬਹੁਤੀ ਕਿਤੇ ਹੈ ਥੋੜੀ ਹਰ ਥਾਂ ਇਹੋ ਅੱਗ ਔਰਤ ਹੈ ਔਰਤ ਦੀ ਵੈਰੀ ਸੱਚ ਕਹਿੰਦਾ ਏ ਜੱਗ ਨੋ ਸੱਸ ਦਾ ਏ ਐਸਾ ਰਿਸ਼ਤਾ ਜਿਹਨੂੰ ਸਮਝ ਨਾ ਸਕਿਆ ਰੱਬ ਹੁਣ ਮੇਰੇ ਕਮਰੇ 'ਚ ਪਤਾ ਨੀ ਕਦੋਂ ਤੱਕ ਗਾਹ ਪਾਉਣਗੇ ਮੈਂ ਕਿੱਥੇ ਸੌਂਗੀ ਇੱਥੇ ਸੌਂਜਾ ਡਰਾਇੰਗ ਰੂਮ 'ਚ ਡਰਾਇੰਗ ਰੂਮ 'ਚ ਕਾਰਪੈਟ ਤੇ ਕੀ ਗੱਲ ਮੈਂ ਨੌਕਰਾਣੀ ਆ ਤਾਂ ਮਹਾਰਾਣੀ ਜੀ ਮੇਰੇ ਬੈਡਰੂਮ 'ਚ ਸੌਂਜੋ ਤੁਹਾਡੇ ਨਾਲ ਤੁਹਾਡੇ ਬੈਡਰੂਮ 'ਚ ਕਦੀ ਵੀ ਨਹੀਂ ਕਿਉਂ ਕੁੜੇ ਮੇਰੇ ਕੀ ਖੁਰਕ ਪਈ ਹੈ ਦੌਰੇ ਪੈਂਦੇ ਨੇ ਕੀ ਪਤਾ ਪੈਂਦੇ ਹੀ ਹੋਣ ਮੈਨੂੰ ਕੀ ਜਿੱਥੇ ਮਰਜ਼ੀ ਮਾਰ ਮੈਂ ਤਾਂ ਕਹਿੰਦੀ ਹਾਂ ਸੌਂ ਹਾਏ ਮੰਮੀ ਜੀ ਵੀ ਚਲੇ ਗਏ ਮੈਂ ਤਾਂ ਨਹੀਂ ਸੌਂਦੀ ਡਰਾਇੰਗ ਰੂਮ 'ਚ ਇਕੱਲੀ ਮੰਮੀ ਜੀ ਸੋ ਜਾਣਗੇ ਨਾ ਤਾਂ ਚੁੱਪ ਕਰਕੇ ਉਹਨਾਂ ਕੋਲ ਜਾ ਕੇ ਸੋ ਜੂੰਗੀ ਇਹ ਠੀਕ ਹੈ ਸਾਰੀ ਉਮਰ ਆਪਸ ਬਣੀ ਨੀ ਹੁਣ ਕਿਵੇਂ ਇੱਕ ਦੂਜੇ ਨਾਲ ਫਸ ਕੇ ਪਈਆਂ ਜਿੱਦਾਂ ਬੂਟਾਂ ਵਾਲੇ ਡੱਬੇ 'ਚ ਬੂਟ ਪਏ ਹੁੰਦੇ ਆ ਪਰ ਹੁਣ ਮੈਂ ਕਿੱਥੇ ਸੌਣਾ ਚਲੋ ਮੈਂ ਧੀਰਜ ਨਾਲ ਸੌਂ ਜਾਂਦਾ ਹਾਂ
ਇੱਧਰ ਸੱਸ ਨੂੰ ਸੁੱਤੀਆਂ ਪਈਆਂ ਨੇ, ਇੱਧਰ ਪਿਓ ਪੁੱਤ ਸੁੱਤੇ ਪਏ ਨੇ। ਵੱਡੇ ਸ਼ਹਿਰੀਏ, ਅਜੇ ਤੱਕ ਸਾਲਾ ਸੌਣ ਦਾ ਚੱਜ ਨਹੀਂ ਆਇਆ, ਪਰ ਤੂੰ ਕਿੱਥੇ ਸੋਏਗਾ? ਅਜੇ ਚਤਰਿਆ ਚਿੰਤਾ ਨਾ ਕਰ, ਡਾਬਰ ਜਾਈਦਾ ਭੱਲਾ ਜਿਹੇ ਜਿਹੇ ਦੋ ਇਹੋ ਜਿਹਾ ਇਕੱਲਾ। ਇਹ ਕੀ ਆਠਾਂ ਜਿਹੀਆਂ ਬਣੀਆਂ ਪਈਆਂ ਨੇ? ਇੱਕ ਤਾਂ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਜਨਾਨੀਆਂ ਸੌਣ ਤੋਂ ਪਹਿਲਾਂ ਮਰਮਲ ਲਿਪਸਟਿਕ ਲਾ ਕੇ ਕਿਉਂ ਪੈਂਦੀਆਂ। ਪਰ ਕਿੱਧਰੋਂ ਸ਼ੁਰੂ ਹੋਵਾਂ, ਖਬਰਦਾਰ ਜੇ ਚੂੰ ਚਾਂ ਵੀ ਕੀਤੀ, ਚੁੱਪ ਕਰਕੇ ਸੇਫ ਦੀਆਂ ਚਾਬੀਆਂ ਮੇਰੇ ਹਵਾਲੇ ਕਰ ਦੇ, ਵਰਨਾ ਗੋਲੀ ਤੇਰੇ ਭੇਜਿਓ ਪਾਰ ਹੋਏਗੀ ਸੋਹਣੀਏ। ਡੋਨਟ ਡਿਸਟਰਬ ਦੀ ਓਲਡ ਲੇਡੀ। ਖਬਰਦਾਰ ਜੀ, ਮੇਰੀ ਧੀ ਨੂੰ ਕੁਛ ਕਿਹਾ? ਮੈਨੂੰ ਤਾਂ ਚਾਬੀਆਂ ਚਾਹੀਦੀਆਂ ਨੇ, ਮੈਂ ਕੀ ਤੇਰੀ ਕੁੜੀ ਤੋਂ ਮਖਾਣੇ ਲੈਣੇ ਆ? ਸੋਨਾ ਚਾਂਦੀ ਤਾਂ ਮੈਂ ਬਾਅਦ ਚ ਚੱਕੂ ਸੋਹਣੀਏ, ਅੱਜ ਪਹਿਲਾਂ ਮੈਂ ਤੇਰੀ ਬੁੜੀ ਚੱਕੂ ਜਿਹਨੇ ਮੇਰੇ ਨਾਲ ਚੀਟਿੰਗ ਕੀਤੀ ਆ। ਮੈਂ ਇੱਥੇ ਤੁਹਾਡਾ ਇਮੋਸ਼ਨਲ ਡਰਾਮਾ ਦੇਖਣ ਨਹੀਂ ਆਇਆ, ਬਲਕਿ ਇੱਥੇ ਮੈਂ ਸਿਰਫ ਚੋਰੀ ਕਰਦਾ ਆ। ਇਹ ਧੌਣ ਤੇ ਗੋਡਾ ਮੈਂ ਫੇਰਦੀ ਆ, ਦੇਖਦੀ ਆ ਕਿਵੇਂ ਬੁੜੀ ਨੂੰ ਚੱਕ ਕੇ ਲੈ ਕੇ ਜਾਂਦਾ ਹੈ। ਤੇਰਾ ਤੁਸੀਂ ਇਹਨੂੰ ਥੱਲੇ ਨਾ ਚੱਲੋ, ਚਤਰੇ ਦਾ ਚੰਡਿਆ ਨੀ, ਬਲਕਿ ਪੁਲਿਸ ਦਾ ਘੋਟਾ ਤੇ ਕੁੜਮਣੀ ਦਾ ਗੋਡਾ ਇੱਕ ਬਰਾਬਰ ਆ। ਭਰਾ ਜੀ ਤੁਸੀਂ, ਚਾਚੇ ਤੁਸੀਂ ਕਿਹੜੇ ਕੰਮ ਚ ਪੈ ਗਏ? ਓਏ ਕਾਹਦਾ ਯਾਰ, ਮੈਂ ਤਾਂ ਇਹ ਸਿੱਧ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਸੱਸ ਨੂੰ ਇੱਕ ਦੂਜੇ ਨਾਲ ਲੜਾਈ ਦਾ ਤਾਂ ਸਿਰਫ ਡਰਾਮਾ ਕਰਦੀਆਂ ਸੀ, ਅਸਲ 'ਚ ਇਹ ਅੰਦਰੋਂ ਇੱਕ ਦੂਜੇ 'ਤੇ ਜਾਨ ਵਾਰਦੀਆਂ ਨੇ, ਅਤੇ ਅੱਜ ਇਹ ਸਾਰਾ ਕੁਛ ਮੈਂ ਆਪਣੇ ਅੱਖੀਂ ਵੇਖ ਲਿਆ। ਅੱਛਾ, ਤਾਂ ਤੁਸੀਂ ਅੱਜ ਇਹ ਸਿੱਧ ਕਰਨ ਲਈ ਇੰਨੀ ਘੁੱਟ ਖਾਧੀ ਆ? ਓਏ ਬਖਸ਼ੀ ਜੀ, ਜਿਹੜੀ ਗੱਡੀ ਕੋਈ ਜ਼ਿਆਦਾ ਹੀ ਖਰਾਬ ਹੋਵੇ ਉਹਨੂੰ ਠੀਕ ਕਰਨ ਲਈ ਚਤਰੇ ਵਰਗੇ ਕਾਰੀਗਰ ਨੂੰ ਵੀ ਹੱਥ ਮੂੰਹ ਕਾਲੇ ਕਰਨੇ ਪੈਂਦੇ ਆ, ਪਰ ਧੰਨ ਜਿਗਰੇ ਤੁਹਾਡੇ ਜਿਹੜੇ ਨਿੱਤ ਖਾਨੇ ਉਹ ਗੋਡੇ, ਮੇਰੀ ਤਾਂ ਇੱਕ ਨਹੀਂ ਬਸ ਕਰਾਤੀ। ਭਰਾ ਜੀ, ਜੇ ਇੰਨਾ ਕੁ ਗੋਡਾ ਨਾ ਫੇਰਦੀ ਤਾਂ ਤੁਸੀਂ ਮੰਨਣਾ ਸੀ, ਜੇ ਨੂੰ ਸੇਰ ਹੈ ਤਾਂ ਸੱਸ ਵੀ ਸਵਾ ਸੇਰ ਹੈ। ਓਏ ਭੈਣ ਜੀ, ਨੋ ਸੇਰ ਤੇ ਸੱਸ ਸਵਾ ਸੇਰ ਵਾਲੀ ਗੱਲ ਹੁਣ ਦਿਮਾਗੋਂ ਕੱਢਣੀ ਪੈਣੀ ਆ। ਜੇ ਗ੍ਰਿਸਤੀ ਦੀ ਗੱਡੀ ਰੈਲੀ 'ਚ ਲਾਉਣੀ ਚਾਹੁੰਦੇ ਹੋ ਤਾਂ ਦੁਨੀਆ ਦੀ ਹਰ ਇੱਕ ਸੱਸ ਨੂੰ ਮੈਂਟਲੀ ਪ੍ਰਿਪੇਅਰ ਹੋਣਾ ਪੈਣਾ, ਜਾਣੀ ਕਿ ਮਾਨਸਿਕ ਤੌਰ 'ਤੇ ਤਿਆਰ ਹੋਣਾ ਪੈਣਾ ਕਿ ਅੱਜ ਜੇ ਮੈਂ ਘਰ ਦੇ ਵਿੱਚ ਆਪਣੀ ਸੱਸ ਦੀ ਥਾਂ ਲਈ ਆ ਤਾਂ ਕੱਲ੍ਹ ਨੂੰ ਮੇਰੀ ਨੂੰਹ ਨੇ ਆ ਕੇ ਮੇਰਾ ਆਸਣ ਗ੍ਰਹਿਣ ਕਰਨਾ, ਜਾਣੀ ਕਿ ਉੱਤਰ ਕਾਟ ਉਹ ਮੈਂ ਚੜ੍ਹਾਂ, ਹੁਣ ਮੇਰੀ ਵਾਰੀ ਆ। ਪਰ ਇਹਦਾ ਮਤਲਬ ਇਹ ਨਹੀਂ ਕਿ ਮਾਂ ਨੂੰ ਭੁੱਲ ਕੇ ਰੰਨ ਦੇ ਮਰੀਦ ਬਣ ਜਾਓ। ਕੀ ਕਹਿ ਰਿਹਾ ਸੀ? ਮੈਂ ਨੀਲੂ ਦਾ, ਨੀਲੂ ਮੇਰੀ ਜਾਣੇ ਕੁੱਲ ਲੁਕਾਈ। ਮੈਂ ਇਹ ਨਹੀਂ ਕਹਿੰਦਾ ਕਿ ਵਾਈਫ ਨੂੰ ਤਰਕਾਰੋ, ਵਾਈਫ ਦਾ ਸਤਿਕਾਰ ਕਰੋ, ਉਹਨੂੰ ਪਿਆਰ ਕਰੋ, ਉਹਦਾ ਆਦਰ ਕਰੋ, ਘਰ ਵਾਲੀ ਦਾ ਘਰ ਵਾਲਿਓ, ਪਰ ਇਹ ਨਾ ਭੁੱਲੋ ਕਿ ਮਾਂ ਹੁੰਦੀ ਹੈ ਮਾਂ, ਉਹ ਰੰਨਾ ਵਾਲਿਓ।
ਆਏ ਜਿਉਂਦੇ ਵਸਦੇ ਰਹੋ। ਚਾਚਾ ਜੀ, ਚਾਚਾ ਜੀ, ਚਾਚਾ ਜੀ, ਚਾਚਾ ਜੀ, ਚਾਚਾ ਜੀ, ਜਾਂਦੇ ਜਾਂਦੇ ਇਹ ਤਾਂ ਦੱਸ ਜਾਓ ਕਿ ਦੋ ਬਿੱਲੀਆਂ 'ਚ ਇਸ ਬਾਂਦਰ ਦਾ ਦੁਮ ਛੱਲਾ ਕੀ ਹੈ, ਮਤਲਬ ਕਿ ਨਿਚੋੜ ਕੀ ਹੈ। ਨੀਲੂ, 100 ਹੱਥ ਰੱਸਾ ਸਿਰੇ ਤੇ ਗੰਢ, ਮਾਫੀ ਇੱਕ ਇਦਾਂ ਦਾ ਸ਼ਬਦ ਹੈ ਜਿਹੜਾ ਨੋਹ ਦਾ ਸਹੁਰੇ ਘਰ ਪੈਰ ਜਮਾਉਣ ਦੇ ਵਿੱਚ ਬੜਾ ਸਹਾਈ ਸਿੱਧ ਹੁੰਦਾ। ਮਤਲਬ ਇਹ ਆ ਨੀਲੂ, ਮੇਰੀ ਗੱਲ ਕੰਨ ਖੋਲ ਕੇ ਸੁਣ ਲਾ, ਵੀ ਜੇ ਇਸ ਘਰ ਦੇ ਵਿੱਚ ਵਸਣਾ ਕਿ ਕਸੂਰ ਭਾਵੇਂ ਕਿਸੇ ਦਾ ਹੋਵੇ, ਮਾਫੀ ਤੈਂ ਮੰਗਣੀ ਆ। ਸੱਸ ਸਹੁਰਾ ਚਾਹੇ ਆਪਸ ਵਿੱਚ ਨਿੱਤ ਕਾਟੋ ਕਲੇਸ਼ ਹੋਣ, ਸੱਸ ਸਹੁਰੇ ਦੀ ਦਾੜੀ ਪੱਟੇ, ਸਹੁਰਾ ਸੱਸ ਦੀ ਗੁੱਤ ਪੱਟੇ, ਪੁੱਤ ਮਾਫੀ ਤੈਂ ਮੰਗਣੀ। ਬਿੱਲੀ ਦੁੱਧ ਛੱਕ ਜੇ, ਕੱਟਾ ਬਾਣ ਚੱਬ ਜੇ, ਮੱਝ ਦੁੱਧੋਂ ਭੱਜ ਜੇ, ਪੁੱਤ ਮਾਫੀ ਤੈਂ ਮੰਗਣੀ ਆ। ਕਣਕ ਧੋ ਕੇ ਛੱਟ ਕੇ ਪੀੜ ਬਣਾ ਕੇ ਕੋਠੇ ਸੁੱਕਣੀ ਪਾਈ ਹੋਵੇ, ਆ ਕੇ ਜਨੌਰ ਛੱਕ ਜੇ, ਫਿਰ ਵੀ ਮਾਫੀ ਤੈਂ ਮੰਗਣੀ। ਇੱਥੇ ਤੱਕ ਤੇਰੀ ਗਿੱਠ ਦੀ ਲੁਤਰੋ, ਸੱਸ ਭਾਵੇਂ ਕੈਂਚੀ ਨਾਲ ਕੱਟ ਕੇ ਪਰੇ ਸੁੱਟ ਦੇਵੇ, ਫਿਰ ਵੀ ਮਾਫੀ ਤੈਂ ਮੰਗਣੀ। ਪਰ ਚਾਚਾ ਜੀ, ਜੇ ਮੰਮੀ ਜੀ ਮੇਰੀ ਜੀਭ ਹੀ ਕੱਟ ਦੇਣਗੇ, ਫਿਰ ਮੈਂ ਮਾਫੀ ਕਿਵੇਂ ਮੰਗੂੰਗੀ? ਪੁੱਤ, ਜੇ ਇਸ ਘਰ ਦੇ ਵਿੱਚ ਵਸਣਾ, ਮਾਫੀ ਤਾਂ ਮੰਗਣੀ ਪੈਣੀ ਆ, ਚਾਹੇ ਅੜੂ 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 ਕਰਕੇ ਮੰਗੀ। ਦੱਸੋ ਕਿਹੜੇ ਘਰ ਵਿੱਚ ਹੈ ਨੀਨੂ ਸੱਸ ਦੀ ਤਕਰਾਰ, ਬਈ ਤਾਨੇ ਮੇਣੇ ਨੋਕ ਝੋਕ ਤਾਂ, ਬਈ ਤਾਨੇ ਮੇਣੇ ਨੋਕ ਝੋਕ ਤਾਂ ਚੱਲਦੇ ਵਿੱਚ ਸੰਸਾਰ, ਤਕਰਾਰ ਵੀ ਉਸੇ ਨਾਲ ਹੈ ਹੁੰਦੀ ਹੋ ਮੇਰੇ ਖਾਣੀਓ, ਤਕਰਾਰ ਵੀ ਉਸੇ ਨਾਲ ਹੈ ਹੁੰਦੀ ਜਿਸ ਨਾਲ ਹੋਵੇ ਪਿਆਰ, ਛੋਟਿਆਂ ਨਾਲ ਪਿਆਰ ਕਰੋ ਤੇ ਵੱਡਿਆਂ ਦਾ ਸਤਿਕਾਰ, ਚਾਚਾ ਸੁੱਖ ਮੰਗਦਾ ਸਦਾ ਵਸਦਾ ਰਹੇ ਪਰਿਵਾਰ, ਚਾਚਾ ਸੁੱਖ ਮੰਗਦਾ ਵਸਦਾ ਰਹੇ ਪਰਿਵਾਰ, ਚਾਚਾ ਸੁੱਖ ਮੰਗਦਾ।